ਸਰ ਜੀ ਆਮ ਤੌਰ ਤੇ ਖਾਣਾ ਪਕਾਉਣ ਵਾਲਿਆਂ ਨੂੰ ਕੁੱਕ ਕਹਿੰਦੇ, ਇਹਨਾਂ ਦੇ ਘਰ ਹਾਂਡੀ ਪਕਾਉਣ ਵਾਲੇ ਨੂੰ ਪਲੰਬਰ ਕਹਿੰਦੇ। ਇਹ ਤਾਂ ਡਾਕਟਰ ਕੋਲ ਜਾਵੇ, ਡਾਕਟਰ ਨੂੰ ਕਹਿੰਦਾ ਮੈਂ ਨੱਸ ਕੇ ਜਾ ਉੱਥੋਂ ਨਾ ਮੂੰਗੀਓਮਾਈਸੀਨ ਦਾ ਟੀਕਾ। ਹੋਰ ਯਾਰ ਜਿਹੜਾ ਕਹਿੰਦੇ ਨੇ ਕਾਲੇ ਚਣਿਆਂ ਦਾ ਸ਼ੋਰਬਾ ਤੇ ਦੇਸੀ ਮੁਰਗੇ ਚ ਇੱਕੋ ਜਿਹੀ ਤਾਕਤ ਹੁੰਦੀ ਆ, ਇਹ ਗਰੀਬੋ ਕੀ ਮੁਹੱਬਤ ਕਾ ਉਡਾਇਆ ਹੈ ਨਾਗ ਨੇ। السلام علیکم ناظرین، ٹی ٹائم میں خوش آمدید، کیسے آپ صاحب؟ جناب جناب شو پہ میرے ساتھ ماشاء اللہ دانش نونی میٹھا صاحب اور اتھے ایک وہی ساری قسمت کریکٹر بیٹھا وہ غائب ہو، فری صاحب نہیں آئے، سوا دو ہو گئے نے، ٹھیک ہے جی۔ تے ابوا کون کھول درا کون؟ تے جناب جی یار میں تینوں اج گفٹ دیا بڑے حرامی ہو کچھ نہ دیو لیکن زبردست نہیں ساری ہال تے میں خیر کر دیا گا ٹینشن بہت اچھا ہوا کمبینیشن بہت چلیا سی ہاں جی گفٹ ساری بھولی گیا کمبینیشن بہت اچھا ہوا اچھا گفٹا دی گل استاد جی یہ تسی کسے بندے نوں نہ بھی ناظرین نے دنیا جہان دا تسی کسے بندے نوں نہ کہہ دیو کہ بھی میٹھا جی میں تانوں سویرے ایک جگہ تو ناشتہ کراؤنا یار رہ نہ ہی رہن دے اگلے شو جا جی اگلے شو جا جی یار رہن دے اگلے شو جا جی رہن دے تو انہوں کہہ کہ نا میں تانوں ناشتہ کراؤنا ہاں جی تے تسی ناشتہ دیکھنا کہ نا فائنل ناشتہ ہوئے گا اینڈ بھی مطلب کہ تسی کہہ لو کہ تسی ادھا دا زندگی ناشتہ نہیں کیتا ہے ایسی تو میں ناشتہ ہوں تو فل 10 منٹ 15 منٹ 20 منٹ لا کے اس تو بعد تو ہور بھی وہ لوازمات دس رہے ہیں کہ استاد جی وہ بندہ اگر چاہے نا ہاں جی تو روز نویں پراپرٹی خرید سکتا کام وہ ہو سکتا اگر وہ چاہے تو لیکن استاد جی انہیں صرف انہیں کی وہ ناشتہ بنا جنہ کو بنائی جا رہا تھی بھائی مطلب پہلے چل جاؤ بعد چل جاؤ نہیں تو نہیں حالانکہ حالانکہ کی ہے وہ نال کسی لاوے جتھے اتنا پتیلا بھرتا اتنے وڈا بھر لو وہ 250 گاہک موڑ دینا وا ناشتہ نہیں ودھاؤں تو انہوں پوچھے گا کہ چاچا جی ہے کیوں تو انہیں کہنا پتر زندگی تھوڑا کھا لیا سکون کا کھا لیا یہ میں بنا وا اینا ہی میرے کو بنتا وا میں ود گٹ اور جہاں مٹ بندے انہیں تینوں گل سنا ٹھیک ہے اس بعد انہیں ہوں تینوں اگوں ایک ہور گل کہنی ہے کہ جی تاشتہ کرنا نا 5:30-6 اٹھنا پینا تین ہاں جی کیونکہ 7 تو بعد اتنے ناشتے نہیں لبنا ختم ہو جاتا 7 ٹائم شروع ہوتا نہ یہ تو گل لبنا 5:30 اٹھنا وا تو صرف تارم لا لینا یہ نہ ہو باہر کھلوتا رہا ہاں جی یہ سارے پرہیز نے اس ناشتے دے ناشتہ لایا 100 بندے دا 300 بندہ کٹھا ہو گیا کنی دیر لگو گی صرف ان پہنچ دیر لگنی پھر ڈولنی اچھا پھر تو کہہ دی 4 پلیٹاں پا دیو کٹھی انہیں کہنا نہیں 2 پلیٹاں ہونی جی انہیں کہنا تینوں 4 پلیٹاں پا دیا 2 دیا گا 1 دیا وہ بھی کھائے گا تو انہوں کہہ دیا 1,000 روپے چنے پا دے انہیں کہنا نہیں پوت 200-300 دے ملنے سخت جی سر اور تے بہ کے ناشتہ کر رہا تو کو غریبی منگی بے ہو کدا تینوں گالا کرتا بھائی وہ کہہ کہ یہ میں جو پا دا بس ٹھیک آ جو قسمت جی ہوں تو سارا کچھ انہوں کہنا وا نال یہ بھی کہنا وا چھیتی سو جی رات نو ہاں مک جانے نیتے سویرے اٹھا دینا تینوں میں
ਉਹ ਕਰ ਕਰਾ ਕੇ ਹੁਣ ਤੂੰ ਉਸਤਾਦ ਜੀ ਫੁੱਲ ਟੈਪ ਨਾਲ ਤੂੰ ਸਵੇਰੇ 5 ਵਜੇ ਉਹਨੂੰ ਫੋਨ ਕਰਨੇ ਸ਼ੁਰੂ ਕਰ ਦੇਣੇ, ਉਹਨੇ ਵੀ ਕਹਿਣਾ ਵੀ ਨਾਸ਼ਤਾ ਕਰਨ ਨਾਸ਼ਤਾ ਕਰਨ ਰੈਡੀ ਹੋ ਗਏ, ਹੁਣ ਤੁਸੀਂ ਨਾਸ਼ਤੇ ਵਾਲੀ ਦੁਕਾਨ ਤੇ ਪਹੁੰਚੇ ਤੇ ਉਹਨੇ ਹੁਣ ਤੈਨੂੰ ਹਰ ਗੱਲ ਤੇ ਠੂੰਗਾ ਮਾਰਨਾ ਚੈੱਕ ਕਰ ਰਸ਼ ਚੈੱਕ ਕਰ ਕੀ ਕਿਹਾ ਸੀ ਚੈੱਕ ਲੈ ਕੇ ਦਿਖਾ ਲੈ ਉਹ ਚਾਚੇ ਨੂੰ ਕਹਿੰਦਾ 1000 ਰੁਪਏ ਦੇ ਚਨੇ ਦੇ ਸ਼ੁਗਰ ਵੇਖ ਵੇਖੀ ਤੇ ਦੇ ਉਹਨੂੰ ਆਪਣੀ ਹਰ ਗੱਲ ਦਾ ਪ੍ਰੂਫ ਦੇਣਾ ਪ੍ਰੂਫ ਦੇਣਾ ਉਹਨੇ ਕਹਿਣਾ ਯਾਰ ਠੀਕ ਆ ਨਹੀਂ ਦਿੰਦਾ ਨਹੀਂ ਨਹੀਂ ਕਹਿ ਤੇ ਸਹੀ ਕਹਿ ਸਹੀ ਕਿ ਚਾਚੇ 5 ਪਲੇਟਾਂ ਪੈਕ ਕਰ ਦਿਓ ਕਹਿ ਤੇ ਸਹੀ ਨਾ ਤੇ ਹੁਣ ਤੂੰ ਅੱਗੇ ਜਾ ਕੇ ਆ ਅਵੇ ਛੋਟੇ ਯਾਰ 5 ਪਲੇਟਾਂ ਪੈਕ ਕਰ ਦੇ ਤੂੰ ਚਾਚੇ ਨੇ ਵੇਖਿਆ 5 ਨਹੀਂ ਆਉਣੀਆਂ 2 ਪਲੇਟਾਂ ਜ਼ਿਆਦਾ ਜ਼ਿਆਦਾ ਆਉਣੀਆਂ ਅਤੇ ਉਹਨੇ ਪਿੱਛੋਂ ਕਹਿਣਾ ਕਿਉਂ ਅੱਛਾ ਤੂੰ ਬੜਾ ਆਇਆ ਅਗਲੀ ਗੇਮ ਦੇਖੀ ਹੁਣ ਉਹਨੇ ਨਾਸ਼ਤਾ ਇਸ ਪਾਸੇ ਨੀ ਆ ਰਿਹਾ ਕਿ ਨਾਸ਼ਤਾ ਕਰੀਏ ਨਾਸ਼ਤਾ ਕਰੀਏ ਉਹਨੇ ਜੋ ਰਾਤ ਕਿਹਾ ਨਾ ਉਹਨੇ ਅਸਲ ਉਹਦਾ ਮਕਸਦ ਆ ਕਿ ਮੈਂ ਹਰ ਚੀਜ਼ ਪੂਰੀ ਕਰਾਉਂ ਸੱਚਾ ਹੋਵਾਂ ਜੀ ਉਹਨੇ ਕਹਿਣਾ ਹੁਣ ਨਾ ਆਪਾਂ ਪਲੇਟਾਂ ਲੈਣੇ ਨਾ ਚਲੇ ਨੀ ਆ ਮੰਨਾ ਹੈ ਤੇ ਉਹਨੇ ਕਹਿਣਾ ਆ ਵੀ ਤੇ ਤੂੰ ਕਹਿਣਾ ਯਾਰ ਇਹ ਨਾ ਥੋੜ੍ਹੀ ਜਿਹੀ ਤਰੀ ਹੋਰ ਪਾ ਕੇ ਲਿਆ ਜਾਂ ਇਹਦੇ 'ਚ ਨਾ ਥੋੜ੍ਹਾ ਜਿਹਾ ਨਾ ਇਹ ਉੱਤੇ ਕਾਲੀ ਮਿਰਚ ਪਾ ਲਿਆ ਜਾਂ ਕੁਛ ਪਾ ਲਿਆ ਜਾਂ ਕੋਈ ਤੁਹਾਨੂੰ ਕੰਮ ਕਹਿਣਾ ਲਫੇ ਵਿਖੀ ਉਹਨੇ ਉਸਤਾਦ ਜੀ ਉਹਨਾਂ ਨੇ ਕਹਿਣਾ ਬਾਈ ਯਾਰ 2 ਪਲੇਟਾਂ ਚਨਿਆਂ ਦੀ ਅੰਡਾ ਪਾ ਕੇ ਜੀ ਯਾਨੀ ਲਾਈਕ ਕਹਿੰਦਾ ਚਨੇ ਮਸ਼ਹੂਰ ਚਨੇ ਮਸ਼ਹੂਰ ਹੋ ਗਏ ਤੇ ਉਹ ਬੰਦਾ ਆਇਆ ਤੇ ਉਹਨੇ ਕਹਾ ਲਾ 2 ਪਲੇਟਾਂ ਲਾ ਇੱਧਰ ਹਾਂਜੀ ਭਾਜੀ ਤੁਸੀਂ ਇਹ ਸਾਨੂੰ ਨਾ ਉਹਨੇ ਉਹਨੂੰ ਗੇਟਾ ਚੈੱਕ ਕਰੀ ਉਹਦੇ ਸਿਹਰਾ ਪੂਰਾ ਉਹਨੂੰ ਜ਼ਾਬ ਪਾਇਆ ਉਹਨੇ ਨਾਸ਼ਤਾ ਕਰ ਸਲਾਦ ਵੀ ਲੈਣਾ ਕਿੰਨਾ ਰਹਿਤਾ ਜੀ ਇੱਕ ਰਹਿਤਾ ਲਿਆ ਦਿਓ 100 ਇਹਨੂੰ ਪੈਸਿਆਂ ਦਾ ਦਿੰਦੇ ਨੇ ਨਾ ਪੈਸੇ ਦਾ ਹਾਂ ਉਹਨੇ ਹੁਣ ਰਾਤ ਸਲਾਦ ਮਿਲਿਆ ਤੂੰ ਚੱਲ ਚੈੱਕ ਕਰ ਅੱਛਾ ਹੁਣ ਤੂੰ ਇਹ ਬੁਰਕੀ ਪਾ ਲਈ ਆ ਮਾੜੀ ਕਿਸਮਤ ਤੂੰ ਬੁਰਕੀ ਇੰਜ ਪਾ ਲਈ ਆ ਤੇ ਤੂੰ 4 ਕਿੰਜ ਲਏ ਨੇ ਐਦਰਾ ਬੁਰਕੀ ਪਾ ਨਹੀਂ ਨਹੀਂ ਐਸਾ ਤਾਂ ਨਹੀਂ ਆਰਾਮ ਨਾਲ ਬੁਰਕੀ ਤੂੰ ਪਾ ਲਈ ਆ ਕਿਉਂ ਸਹੀ ਦੱਸ ਆਪਣੀ ਪਲੇਟ ਨਾ ਉਹਦੀ ਪਲੇਟ ਚ ਪਾਤੀ ਆ ਕਿੰਨੀ ਇੰਨੀ ਕੁ ਰੱਖ ਲਈ ਹੈ ਰੱਖ ਕੇ ਉਹਨੇ ਕਿਹਾ ਭਾਈ ਇਹਨੂੰ ਕਹਿਣਾ ਗ੍ਰੇਵੀ ਲਿਆ ਉਹਨੇ ਉਹਦੀ ਪਲੇਟ ਭਰ ਲਈ ਆ ਯਾਨੀ ਉਹਨੇ ਸਬਰ ਨੀ ਕੀਤਾ ਵੀ ਅਸੀਂ ਖਾ ਕੇ ਉਹਨੇ ਆਪਣੀ ਪਲੇਟ ਉਹਦੇ ਚ ਪਾ ਲਈ ਆ ਤੇ ਗੰਦੀ ਜੀ ਕਰਕੇ ਨਾ ਇੰਨੀ ਤੇ ਉਹਨੇ ਕਿਹਾ ਇਹਨੂੰ ਬਾਹਰ ਇਹਨੂੰ ਬਾਹਰ ਗ੍ਰੇਵੀ ਲਿਆਉਣਾ ਤੂੰ ਉਹਨੂੰ ਕਿਹਾ ਗ੍ਰੇਵੀ ਲਿਆ ਭਾਈ ਗ੍ਰੇਵੀ ਨੀ ਤੇ ਮਿਲਦੀ ਕਿਉਂ ਯਾਨੀ ਉਹਨੇ ਹਰ ਉਹ ਕੰਮ ਉਹਦੀ ਪ੍ਰੂਫ ਦੇਣਾ ਜੋ ਉਹਨੇ ਰਾਤੀ ਤੈਨੂੰ ਕਿਹਾ ਹਾਂ ਇੱਦਾਂ ਹੁੰਦਾ ਉਸਤਾਦ ਜੀ ਅਕਸਰ ਹਾਂ ਫਿਰ ਉਹਨੇ ਕਹਿਣਾ ਉਸਤਾਦ ਜੀ ਆ ਹੁਣ ਅਗਲੀ ਗੇਮ ਚੈੱਕ ਕਰੀ ਅੱਛਾ ਜੀ ਹਾਂ ਉਹ ਕੀ ਆ ਉਹ ਆਇਆ ਤੇ ਉਹਨੇ ਕਹਿਣਾ ਬਾਈ ਯਾਰ ਇੰਨਾ ਰਸ਼ ਆ ਤੁਸੀਂ ਇੱਥੇ ਉਹਨੂੰ ਕਹੋ ਉਸਤਾਦ ਨੂੰ ਯਾਰ ਉਹ ਮਤਲਬ ਜ਼ਿਆਦਾ ਬਣਾ ਲਿਆ ਠੀਕ ਆ ਉਹ ਭਾਜੀ ਸਾਡੀ ਨਹੀਂ ਮੰਨਦਾ ਤੁਸੀਂ ਆਪ ਕਹਿ ਕੇ ਦੇਖ ਲਓ ਉਹ ਇੰਨੇ ਬਣਾਉਣੇ ਨੇ ਹੁਣ ਉਹਨੇ ਪਲੇਟ ਅੱਧੀ ਅੱਧੀ ਰੋਟੀ ਖਾਧੀ ਤੇ ਉਹਨੂੰ ਉੱਥੇ ਛੜਾ ਦੇਣੀ ਉਹਨੀ ਉਹਨੇ ਕਿਹੜਾ ਉੱਠ ਇੱਕ ਮਠੋਰ ਰਿਹਾ ਤੇ ਉਹਨੇ ਐਂ ਕਰਕੇ ਨਾ ਤੂੰ ਇੱਥੇ ਉੱਚਾ ਉਹਦੇ ਤੇ ਆ ਰਿਹਾ ਉਹਨੂੰ ਕਹਿ ਚਾਚੇ ਨੂੰ ਚਾਚਾ ਜੀ ਤੁਸੀਂ ਇੰਨਾ ਰਸ਼ ਪਾਇਆ ਜੀ ਉਹ ਤੁਸੀਂ ਥੋੜਾ ਵਧਾ ਲਓ ਕੰਮ ਨੂੰ ਹੁਣ ਉਹਨੇ ਕਹਿਣਾ ਕਹਿ ਤੇ ਉਹ ਆਵਾਜ਼ ਆ ਰਿਹਾ ਵੀ ਮੈਂ ਕਿਹੜੇ ਜ਼ਾਤ ਚ ਫਸ ਗਿਆ ਤੇ ਉਹਨੇ ਜਾ ਕਹਿਣਾ ਉਹਨੇ ਕਹਿਣਾ ਚਾਚਾ ਜੀ ਵੈਸੇ ਤੁਸੀਂ ਮੇਰੇ ਹਿਸਾਬ ਨਾਲ ਜ਼ਿਆਦਾ ਬਣਾ ਲਿਆ ਕਰੋ ਚਨੇ ਤੁਸੀਂ ਮਤਲਬ ਹਾਲੇ ਵੇਖੋ 6:15 ਹੋਏ ਨੇ ਤੇ ਚਨੇ ਤੁਹਾਡੇ ਤੇ ਤੇ ਹੁਣ ਚਾਚਾ ਇਹ ਪੁੱਤਰ 25 ਸਾਲ ਤੋਂ ਨਹੀਂ ਬਣ ਰਹੇ ਨੇ ਇਹ ਨਹੀਂ ਬਣਨੇ ਨੇ ਹਾਂਜੀ ਇਹ ਨਹੀਂ ਬਣਨੇ ਨੇ ਇਹ ਨਹੀਂ ਬਣ ਰਹੇ ਨੇ ਠੀਕ ਆ ਨਾ ਇਹ ਇਹਦੇ ਚ ਹੀ ਬਰਕਤ ਆ ਜਿੰਨਾ ਰੱਬ ਦੇਈ ਜਾਂਦਾ ਸ਼ੁਕਰ ਅੱਲਾ ਦਾ ਠੀਕ ਆ ਮੈਨੂੰ ਕੀ ਬਣਾਉਣੇ ਨੀ ਆਉਂਦੇ ਜ਼ਿਆਦਾ ਨਹੀਂ ਚਾਚੀ ਉਹੀ ਤੇ ਕਹਿ ਰਿਹਾ ਨਹੀਂ ਦੱਸ ਵੀ ਮੈਨੂੰ ਬਣਾਉਣੇ ਨੀ ਆਉਂਦੇ ਹੈ ਕਿ ਮੈਂ ਮਤਲਬ ਕਿ
ਇਸ ਤੋਂ ਜ਼ਿਆਦਾ ਨਹੀਂ ਬਣਾ ਸਾਰਾ ਪਤਾ ਮੈਨੂੰ ਨਹੀਂ ਬਣਾਉਣੇ ਬਸ ਜਿੰਨਾ ਰੱਬ ਦੇ ਯਾਰ ਰਾਜ਼ੀ ਹੈ ਦੋ ਧੀਆਂ ਵਿਆਹ ਲਈਆਂ ਨੇ ਹੁਣ ਚਾਚਾ ਕੋਲ ਸ਼ੁਰੂ ਹੋ ਗਿਆ ਚਾਚਾ ਦੋ ਧੀਆਂ ਤਿੰਨ ਦੋ ਧੀਆਂ ਸੀ ਦੋ ਧੀਆਂ ਵਿਆਹ ਲਈਆਂ ਨੇ ਪੁੱਤਰਾਂ ਦਾ ਵਿਆਹ ਕਰ ਲਿਆ ਠੀਕ ਹੈ ਇੱਕ ਪੁੱਤਰ ਇੱਥੇ ਨਾਲ ਆ ਇਹ ਜਿਹੜੇ ਅੰਦਰ ਫੇਰੇ ਤਿੰਨੇ ਇਹਨਾਂ ਚ ਦੋ ਮੇਰੇ ਪੁੱਤਰ ਨੇ ਠੀਕ ਹੈ ਤੇ ਉਹਨੇ ਕਿਹਾ ਅੱਛਾ ਚਲੋ ਆ ਜਾ ਕਿਉਂ ਬਸ ਆ ਜਾ ਅਗਲੀ ਗੱਲ ਕਰੇ ਹੁਣ ਇੱਕ ਕਰੈਕਟਰ ਐਸੇ ਹੁੰਦੇ ਵੀ ਤੁਸੀਂ ਉਹਨੂੰ ਕਿਹਾ ਯਾਰ ਤੈਨੂੰ ਪੂੜੀਆਂ ਖਵਾਉਣੀਆਂ ਨੇ ਸਵੇਰੇ ਨਾ ਇਸ ਕਿਸਮ ਦੀਆਂ ਤੈਨੂੰ ਨਹੀਂ ਖਾਧੀਆਂ ਹੋਣਗੀਆਂ ਤੂੰ ਉਹ ਉਸਤਾਦ ਜੀ ਉਹ ਬੰਦਾ ਘਿਓ ਇੱਕ ਨੰਬਰ ਯੂਜ਼ ਕਰਦਾ ਮੈਦਾ ਉਹਨੇ ਆਪ ਲਿਆ ਕੇ ਗੁੰਨਣਾ ਉਹਨੇ ਆਪ ਹਾਂਜੀ ਔਰ ਤੂੰ ਹਿਸਾਬ ਲਾ ਲਾ ਤੂੰ ਵੇਖ ਤੂੰ ਸਭ ਤੋਂ ਪਹਿਲਾਂ ਵੇਖਣਾ ਉਹਦੀ ਦੁਕਾਨ ਕਿੱਡੀ ਕਾ ਕੀ ਮਤਲਬ ਛੋਟਾ ਜਿਹਾ ਘਰ ਦੇ ਬਾਹਰ ਨੁੱਕਰ 'ਚ ਉਹਨੇ ਸਿਰਫ ਇੱਕ ਫੱਟਾ ਰੱਖਿਆ ਉਹਦੇ 'ਤੇ ਉਹਨੇ ਹਲਵਾ ਥੋੜ੍ਹਾ ਜਿਹਾ ਅਤੇ ਪੂੜੀਆਂ ਦੇ ਪਿੱਛੇ ਉਹਨੇ ਬੈਠਕ ਦੇ ਵਿੱਚ ਨਾ ਉਹ ਉੱਥੇ ਕੱਟ ਰਿਹਾ ਅਤੇ ਸਕੂਨ ਨਾ ਤੂੰ ਵੇਖਣੀ ਜਗ੍ਹਾ ਕਿੰਨੀ ਕਾ ਅਤੇ ਤੂੰ ਦੇਖਣਾ ਕਿ ਗਲੀ ਦੇ ਵਿੱਚ ਗੱਡੀਆਂ ਹੀ ਗੱਡੀਆਂ ਹਾਂ ਭਰਿਆ ਪਿਆ ਨਾ ਗੱਡੀਆਂ ਹੀ ਗੱਡੀਆਂ ਗਲੀ ਦੇ ਵਿੱਚ ਤੇ ਉਸਤਾਦ ਜੀ ਉਹ ਨਾ ਸਵੇਰੇ ਆਪਾਂ ਜਾਣਾ ਠੀਕ ਆ ਹੁਣ ਉਹਨੇ ਫੁੱਲ ਉਹਨੇ ਕਿਹਾ ਯਾਰ ਬੜੀ ਬੜੀ ਦੂਰੋਂ ਲੋਕੀ ਉੱਥੇ ਪੂੜੀਆਂ ਖਾਣ ਹੁੰਦੇ ਨੇ ਹਾਂਜੀ ਉਹ ਉਸਤਾਦ ਜੀ ਲੋਕੀ ਆ ਕੇ ਮਤਲਬ ਦੂਜੇ ਸ਼ਹਿਰ 'ਚ ਹੋਣ ਨਾ ਤੇ ਉਹਦੇ ਕੋਲ ਪੂੜੀਆਂ ਖਾ ਕੇ ਜਾਂਦੇ ਨੇ ਸਪੈਸ਼ਲ ਕਈ ਪੂੜੀਆਂ ਖਾਣ ਹੁੰਦੇ ਨੇ ਤੇ ਚਾਚਾ ਉਹ ਯਾਰ ਅਚਾਰ ਉਹਦਾ ਵੀ ਯਾਰ ਉਹ ਆਪ ਕਹਿੰਦਾ ਮੈਂ ਹਰ ਸ਼ਹਿ ਆਪ ਕਰਦਾ ਤੇ ਚੱਲ ਜੀ ਹੁਣ ਸਵੇਰੇ ਚਲੇ ਗਏ ਨੇ ਹੁਣ ਅਗਲਾ ਜਿਹੜਾ ਉਹ ਉਸ ਤੋਂ ਵੱਡੀ ਐਟਮ ਚਲੇ ਗਏ ਨੇ ਉਹਨੇ ਕਿਹਾ ਦੇ ਚੈੱਕ ਕਰ ਪੂੜੀਆਂ ਲਾ ਪੂੜੀਆਂ ਲਾ ਤੀਆਂ ਹੁਣ ਪੂੜੀਆਂ ਖਾ ਰਿਹਾ ਉਹ ਪੂੜੀਆਂ ਖਾਂਦੇ ਉਹਨੇ ਕਹਿਣਾ ਹੁਣ ਇਹ ਕਈਆਂ ਨੂੰ ਇਹ ਬਿਮਾਰੀ ਹੁੰਦੀ ਅਗਲੀ ਗੱਲ ਕਰਨ ਕਿ ਤੂੰ ਉਹਨੂੰ ਕਹਿ ਯਾਰ ਇਹ ਮਨ ਸਲਵਾ ਵਾ ਜੰਨਤ ਚੋਂ ਆਇਆ ਵਾ ਉਹਨੇ ਉੱਤੇ ਵੀ ਕੀ ਗੱਲ ਕਹਿਣੀ ਉਹਨੇ ਕਹਿਣਾ ਖਾ ਕੇ ਨਾ ਉਹਨੇ ਹਾਂ ਕਿੱਦਾਂ ਨਹੀਂ ਸਹੀ ਆ ਸਵੇਰੇ ਤੈਨੂੰ ਮੈਂ ਲੈ ਕੇ ਜਾਊਂਗੀ ਬਿਲਕੁਲ ਕਈ ਐਸੇ ਬੰਦੇ ਹੁੰਦੇ ਉਸਤਾਦ ਉਹਨਾਂ ਨੇ ਨਹੀਂ ਮੰਨਣਾ ਨਹੀਂ ਮੰਨਦੇ ਪਤਾ ਕੀ ਗੱਲ ਆ ਮੇਰੀਆਂ ਚੰਦ ਇੱਕ ਰਿਕੁਆਇਰਮੈਂਟਾਂ ਹੁੰਦੀਆਂ ਵਾ ਮੈਂ ਸਾਦਾ ਜੀ ਰੋਟੀ ਖਾਣੀ ਹੁੰਦੀ ਆ ਬਸ ਘਰੇ ਖਾ ਖੂ ਲਈ ਦੀ ਆ ਬਾਹਰੋਂ ਨਾ ਜ਼ਿਆਦਾ ਬਟਨ ਪੈ ਜਾਂਦਾ ਮੇਰੇ ਤੇ ਮੈਂ ਬਾਹਰੋਂ ਘੱਟ ਹੀ ਖਾਂਦਾ ਵਾ ਮਾਲੀ ਲਿਹਾਜ਼ ਨਾਲ ਮਾਲੀ ਲਿਹਾਜ਼ ਨਾਲ ਮੈਂ ਨੀ ਉਹ ਖਾਂਦਾ ਓਵਰ ਹੁਣ ਮੈਂ ਘਰ ਪਤੀ ਨਹੀਂ ਚਟਣੀ ਸੁਰੀਲੀ ਆਹ ਹਾ ਹਾ ਪਿਆਜ਼ ਟਮਾਟਰ ਅਨਾਰਦਾਨਾ ਪਾ ਕੇ ਉਹ ਬੜੀ ਹੁੰਦੀ ਉਹ ਖਾਣੀ ਹੁੰਦੀ ਯਾਰ ਆਹ ਹਾ ਹਾ ਕੀ ਹੈ ਵਿੱਚ ਚਟੈਲ ਚਟਣੀ ਆਹ ਬੇਟੇ ਚਟੈਲ ਹੁੰਦੇ ਇਹ ਚਟੈਲ ਵੀ ਹੁਣ ਜਿਹੜੇ ਮੈਂ ਤੂੰ ਸਲਾਨੀ ਤੋਂ ਖਾਲੀ ਤੂੰ ਵੀ ਉਹ ਤੇ ਵੀ ਆਹ ਹਾ ਕਰਦਾ ਵਾ ਗਾਜਰ ਅਨਾਰ ਕੰਧਾਰੀ ਟਮਾਟਰ ਤੇ ਚਕੰਦਰ ਇਹ ਚਾਰ ਚੀਜ਼ਾਂ ਦਾ ਸ਼ੇਕ ਗ੍ਰੈਂਡ ਕਰਕੇ ਮੈਂ ਤੁਹਾਨੂੰ ਗਲਾਸ ਪੀਣਾ ਵਾ ਅਲਾਲੀਆਂ ਐਵੇਂ ਨਹੀਂ ਹੁੰਦੀਆਂ ਸਾਨੂੰ ਵੀ ਦੱਸ ਯਾਰ ਸਾਡੇ ਨਾਲ ਰਹਿਣ ਨੂੰ ਵੀ ਦੱਸ ਸੀਰੀਅਸਲੀ ਅਨਾਰ ਕੰਧਾਰੀ ਚਕੰਦਰ ਟਮਾਟਰ ਤੇ ਗਾਜਰ ਦੇ ਚਾਰ ਚੀਜ਼ਾਂ ਨੂੰ ਤੁਸੀਂ ਗ੍ਰੈਂਡ ਕਰਕੇ ਜੂਸ ਬਣਾਉਣਾ ਕਿ ਸੁਰਲਾ ਦੀ ਚੰਗੀ ਸਾਡੇ ਮੁਲਕ ਚ ਉਸਤਾਦ ਜੀ ਇਹ ਚੀਜ਼ ਹੈ ਨਾ ਅਗਲੇ ਨੂੰ ਨਹੀਂ ਦੇਖਣਾ ਕਿ ਵੀ ਇਹ ਇਹਨੂੰ ਕੀ ਬਿਮਾਰੀ ਹੈ ਇਹਨੂੰ ਗਾਜਰ ਮਾਫਕ ਆ ਨਹੀਂ ਮਾਫਕ ਇਹਨੂੰ ਜਨਾਬ ਜੀ ਚਕੰਦਰ ਅੱਛਾ ਹੀ ਗੱਲ ਆ ਮੈਂ ਇਹ ਦੱਸਣਾ ਉਹ ਅਗਲੇ ਨੂੰ ਸਮਝਣਾ ਵੀ ਇਹ ਪੂਰਾ ਫਿੱਟ ਆ ਇਹਨੂੰ ਹਰ ਦੁਨੀਆਂ ਦੀ ਚੀਜ਼ ਮਾਫਕ ਆ ਤੁਹਾਨੂੰ ਅਸੀਂ ਨੁਸਖਾ ਦੱਸ ਰਹੇ ਹਾਂ ਇੰਝ ਨਹੀਂ ਹੁੰਦਾ ਲਹੂ ਪੈਦਾ ਕਰਦਾ ਵਾ ਖੂਨ ਪੈਦਾ ਕਰਦਾ ਵਾ ਯਾਰ ਮੈਂ ਤੁਹਾਨੂੰ ਇੱਕ ਦਿਨ ਗੱਲ ਸੁਣਾਈ ਮੈਨੂੰ ਕਿਸੇ ਨੇ ਕਿਹਾ ਯਾਰ ਤੂੰ ਰੋਜ਼ ਇੱਕ ਮੂਲੀ ਖਾਣੀ ਨਮਕ ਲਾ ਕੇ ਤੂੰ ਵੇਖੀ ਤੇਰਾ ਮੇਦਾ ਤੇਰਾ ਫਲਾਣਾ ਤੇਰਾ ਰੰਗ ਤੇਰਾ ਜੇ ਵੋ ਇੱਕ ਮੂਲੀ ਖਾਣੀ ਤੂੰ ਰੋਜ਼ ਮੈਂ ਭਾਜੀ ਮੂਲੀ ਘਰ ਲਿਆਂਦੀ ਤੇ ਮੈਂ ਛਿੱਲ ਰਿਹਾ ਤੇ ਮਾਂ ਮੇਰੀ ਕਹਿੰਦੀ ਇਹ ਕੀ ਕਰਨ ਲੱਗਾ ਮੈਂ ਕਿਹਾ ਮੂਲੀ ਖਾਣ ਲੱਗਾ ਤੇਰਾ ਦਿਮਾਗ ਖਰਾਬ ਆ ਇਹ ਠੰਡੀ ਪਤਾ ਕਹਿੰਦੀ ਹੁੰਦੀ ਨੇ ਤੇਰੇ ਜੋੜਾਂ ਚ ਬਹਿ ਜਾਣਾ ਇਹਨੇ ਨਾ ਖਾਈ ਇੱਕੋ ਹਾਲੇ ਉਹਨੂੰ ਨੀ ਪਤਾ ਕਿ ਮੈਂ ਰੋਜ਼ ਖਾਣੀ ਆ ਉਹ ਮੈਂ ਕਿਹਾ ਇਹਨਾਂ ਨੂੰ ਕੀ ਪਤਾ ਪੁਰਾਣੇ ਲੋਕ ਮੂਲੀ ਫਾਇਦਾ ਲੂਣ ਲਾ ਕੇ ਇੱਕ ਦਿਨ ਦੂਜੇ ਦਿਨ ਤੀਜੇ ਦਿਨ ਉਸਤਾਦ ਜੀ ਮੈਂ ਇਸ ਕਿਸਮ ਦਾ ਮੇਰੇ ਅੰਦਰ ਉਹਨੇ ਆਪਣਾ ਨਿਜ਼ਾਮ ਕੀਤਾ ਕਿ ਮੈਂ 15 ਦਿਨ ਤੇ ਮਾਂ ਮੇਰੀ ਖੜੀ ਹਾਂ ਜੋੜਤਾ ਲਿਆਵਾਂ ਮੂਲੀ ਲਿਆਦਾ ਗੱਲ ਇਹ ਹੈ ਕਿ ਭਾਵੇਂ ਐਵੇਂ ਨਹੀਂ ਕਿਸੇ ਨੂੰ ਖਵਾ ਦੇਣਾ ਨਹੀਂ ਇਹ ਤੇ ਬਲੱਡ ਸਰਕੂਲੇਸ਼ਨ ਜਿਹੜੀ ਹੈ ਨਾ
ਇਹਨੂੰ ਫਾਸਟ ਕਰਦਾ ਹੈ ਚਿਕੰਦਰ ਨਾਲ। ਯਾਰ ਰੋਲਾ ਦਾ ਗੱਲ ਆ, ਹੁਣ ਇੱਕ ਬੰਦੇ ਨੂੰ ਸੁਣ ਲੈਣ, ਇੱਕ ਬੰਦੇ ਨੂੰ ਹਾਰਟ ਦਾ ਮਸਲਾ ਹੋਵੇ ਫੁੱਲ, ਉਹਦੇ ਹਾਰਟ ਨੂੰ ਬਾਈਪਾਸ ਹੋਇਆ ਹੋਇਆ, ਤੂੰ ਉਹਨੂੰ ਕਵੇਂ ਸਵੇਰੇ ਸਵੇਰੇ ਉੱਠ ਕੇ 5 ਕਿਲੋਮੀਟਰ ਸੈਰ ਕਰਿਆ ਕਰ, ਇਹ ਮਾੜੀ ਗੱਲ? ਨਹੀਂ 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 ਇਹ ਮਾੜੀ ਗੱਲ ਆ ਕਿ ਸੁਬਾ ਸੁਬਾਹ ਐਕਸਰਸਾਈਜ਼ ਕਰਿਆ ਕਰ, ਮਾੜੀ ਗੱਲ ਅੱਛੀ ਗੱਲ ਨਹੀਂ ਨਾ। ਉਹਨੇ 1 ਕਿਲੋਮੀਟਰ ਨਹੀਂ ਪੂਰਾ ਕਰਨਾ ਤੇ ਉਹਨੇ ਉੱਥੇ ਬਹੁਤ ਹੋ ਜਾਣਾ। ਕਿਲੋਮੀਟਰ ਕਿਉਂ ਨਹੀਂ ਕਰਦਾ ਬੇਟਾ? ਨਹੀਂ ਨਾ ਤੇ ਨਹੀਂ ਤੇ ਗੱਲ ਯਾਰ, ਕੁਛ ਵੀ ਨੀ ਹੁੰਦਾ। ਹੁਣ ਤੁਸੀਂ ਪੁਦੀਨੇ ਦੀ ਚਟਨੀ ਜਿਹੜੀ ਸਾਜੀ, ਹੁਣ ਮੈਂ ਦੱਸਦਾ, ਅਨਾਰਦਾਨਾ, ਟਮਾਟਰ, ਪੁਦੀਨਾ, ਹਰਾ ਧਨੀਆ, ਤੇ ਉਸ ਤੋਂ ਬਾਅਦ ਹਲਕੀ ਜਿਹੀ ਅੰਬੀ ਕੱਟ ਕੇ ਪਾਉਣੀ ਆ, ਕਰਚ ਕਰਚ ਦੀ ਆਵਾਜ਼ ਆਵੇ। ਇਹ ਚਟਨੀ ਤੁਸੀਂ ਜਿਹਨੂੰ ਮਰਜ਼ੀ ਖਵਾ ਦਿਓ, ਕਿਹਨੂੰ? ਸ਼ੂਗਰ ਵਾਲੇ ਨੂੰ ਖਵਾ ਦਿਓ, ਹਾਰਟ ਪੇਸ਼ੈਂਟ ਵਾਲੇ। ਬਸ ਕਰ ਦੇ ਖੁਦਾ ਦਾ ਨਾਂ ਹੀ, ਲੋਕਾਂ ਦੇ ਦਵਾਲੇ ਹੋਏ ਹੋ ਤੂੰ ਤੇ ਮਿੱਠੇ। ਇਹ ਬੋਲੀ ਜਿਹੜੀ ਤੁਸੀਂ ਗਲਤ ਖਾਧੀ, ਬੋਲੀ ਰਾਤ ਨੂੰ ਕੱਟ ਕੇ ਛੱਤ ਤੇ ਲਮਕਾਈ ਦੀ ਆ, ਉਹ ਮੱਛੀ ਹੁੰਦੀ ਆ, ਮੂਲੀ ਹੁੰਦੀ, ਉਹ ਮੱਛੀ ਹੁੰਦੀ ਆ ਜਿਗਰ ਦੇ ਪੇਸ਼ੈਂਟ ਵਾਸਤੇ ਉਸਤਾਦ ਜੀ। ਮੂਲੀ ਵੀ ਉਸਤਾਦ ਜੀ ਟੰਗ ਦੀ, ਹਾਂ ਉਹਦੇ ਤੇ ਔਂਸ ਪੈਂਦੀ ਆ, ਔਂਸ ਪੈਂਦੀ ਆ। ਅਗਰ ਅਸੀਂ ਨਹੀਂ ਕਿਸੇ ਨੂੰ ਕੁਝ ਕਹਦੇ, ਇਹਦਾ ਮਤਲਬ ਇਹ ਸਾਨੂੰ ਇਲਮ ਨਹੀਂ, ਨੌਲੇਜ, ਨੌਲੇਜ। ਓਕੇ ਸਾਜੀ, ਫਿਸ਼ ਦੇ ਬਾਰੇ ਚ ਕਿਹਾ ਜਾਂਦਾ ਵਾ ਕਿ ਮੈਂ ਲਾਹੌਰ ਇੱਕ ਜਗ੍ਹਾ ਤੋਂ ਫਿਸ਼ ਲੈਣਾ ਹੁੰਦਾ ਸੀ, ਤੇ ਉਹ ਬੰਦੇ ਉਹਨੇ ਨਾ ਮਸਾਲਾ ਵੀ ਆਪਣਾ ਬਣਾਇਆ ਹੁੰਦਾ ਸੀ, ਯਾਨੀ ਕੱਚੀ ਫਿਸ਼ ਵੇਚਦਾ ਸੀ, ਲੇਕਿਨ ਉਹਨੇ ਮਸਾਲਾ ਵੀ ਆਪਣਾ ਤਿਆਰ ਕੀਤਾ ਹੁੰਦਾ ਸੀ, ਤੋੜੇ ਰੱਖੇ ਹੁੰਦੇ ਸੀ, ਯਾਨੀ ਉਹਨੂੰ ਉਹ ਕਿਉਂਕਿ ਐਕਸਪਰਟ ਸੀ, ਉਹਨੂੰ ਪਤਾ ਸੀ ਕਿ ਐਵੇਂ ਮੱਛੀ ਮੇਰੇ ਕੋਲ ਆ ਜਾਣ, ਮੇਰੀ ਮੱਛੀ ਅੱਛੀ ਆ, ਜਾ ਕੇ ਮਸਾਲਾ ਗਲਤ ਬਣਾ ਕੇ ਮੈਨੂੰ ਗਾਲਾਂ ਕੱਢੀ ਜਾਣ, ਸਮਝ ਆ ਰਹੀ? ਉਹਨੇ ਮਸਾਲਾ ਵੀ ਆਪਣਾ ਰੱਖਿਆ ਹੁੰਦਾ ਸੀ। ਉਹਦੇ ਕੋਲ ਮੈਂ ਲੈਣਾ ਹੁੰਦਾ ਦਰਿਆਈ ਰੋਹ, ਕਾਲਾ ਰੋਹ, ਲੇਕਿਨ ਦਰਿਆਈ ਫਾਰਮ ਦਾ ਨਹੀਂ, ਉਹਦੇ ਕੋਲ ਲਹਿਦਾ ਪਿਆ ਹੁੰਦਾ ਸੀ ਮਖਸੂਸ ਗਾਹਕਾਂ ਵਾਸਤੇ। ਉਹਨੇ ਮੈਨੂੰ ਦੱਸਿਆ, ਉਹਨੇ ਕਿਹਾ ਸਾਜ ਜੀ ਨੂੰ ਰਾਤ ਨੂੰ ਇੰਝ ਕਰਕੇ ਨਮਕ ਨਾ ਪਾ ਕੇ ਇਹਨੂੰ ਕਿਸੇ ਜਾਲੀਦਾਰ ਕੱਪੜੇ ਚ ਪਾ ਕੇ ਇਹਨੂੰ ਟੰਗ ਦੇਣਾ, ਵਿਹੜੇ ਚ ਟੰਗ ਦੇਣਾ, ਇਹਦਾ ਪਾਣੀ ਨੁੱਚੜਦਾ ਰਹੇ ਔਰ ਇਹਨੂੰ ਹਵਾ ਪੈਂਦੀ ਰਹੀ। ਤੇ ਸਵੇਰੇ ਉੱਠ ਕੇ ਉਹਨੇ ਕਿਹਾ ਤੂੰ, ਤੇ ਉਸਤਾਦ ਜੀ ਉਹ ਮੈਂ ਖਾਧੇ ਆ ਵਾਕਈ ਯਾਰ, ਉਹ ਹੋਏ ਹੋਏ। ਨਹੀਂ ਨਹੀਂ ਇੱਕ ਥੋੜ੍ਹਾ ਆ ਬਿੱਲੀ ਕੋ ਬਚਾਉਣਾ, ਕਿਉਂਕਿ ਬਿੱਲੀ ਝਪੱਟਾ ਮਾਰ ਗਈ, ਉਹਦੀ ਸਮੈਲ ਦੀ ਵਜ੍ਹਾ ਤੋਂ ਨਾ ਬਿੱਲੀ ਪੈ ਜਾਂਦੀ ਉਹਨੂੰ, ਲੇਕਿਨ ਐਸੀ ਜਗ੍ਹਾ ਤੇ ਟੰਗਣਾ ਜਿੱਥੇ ਬਿੱਲੀ ਦੀ ਰਸਾਈ ਦਾ ਫਰਕ ਆ ਗਿਆ ਥੋੜਾ ਜਿਹਾ। ਤੁਸੀਂ ਨਹੀਂ, ਸੋਰੀ ਦਰਸ਼ ਭਾਈ, ਤੇਰੀ ਗੱਲ ਕੱਟਦੀ ਹੈ ਮੈਂ। ਹਫਤਾ ਹਫਤਾ ਮੱਛੀ ਟੰਗੀ ਦੀ ਹੈ ਸਾਜੀ, ਮਸਾਲਾ ਲਾ ਕੇ ਉਹਨੂੰ 24 ਘੰਟੇ ਬਾਅਦ ਲਾਉਣਾ, ਫੇਰ ਮਸਾਲਾ ਧੂਣਾ ਇੰਜ ਕਰਕੇ, ਹਾਂ ਹਾਂ ਫੇਰ ਲਾਉਣਾ, ਹਫਤਾ ਮੱਛੀ ਟੰਗਣੀ ਤੁਸੀਂ ਪੂਰੀ। ਠਹਿਰ ਜਾ, ਮੱਛੀ ਸੁੰਗੜ ਕੇ ਇੰਡੀ ਹੋ ਜਾਵੇ, ਹਫਤਾ ਟੰਗ ਕੇ ਧੁੱਪ ਨੀ ਪੈਣੀ ਉੱਥੇ। ਅੱਲਾ ਦੇ ਬੰਦੇ, ਉਹਦਾ ਸਾਰਾ ਸਮੈਲ ਲੈਸ ਖਤਮ ਕਰਨੀ, ਨਹੀਂ ਹੋਰ ਵਧਾ ਲਓ, ਸੀਜ਼ਨ ਲੰਘ ਜੇ ਮੱਛੀ ਦਾ, ਉਹ ਟੰਗੀ ਰਵੇ, ਉਹ ਬੋਟੀਆਂ ਬੁਟੀਆਂ ਹੋ ਕੇ ਕਹਿਣ ਖਾ ਲਓ ਹੁਣ, ਐਂਡ ਐਂਡ ਇੱਦਾਂ ਦਾ ਹੋ ਜਾਵੇ, ਤੁਸੀਂ ਲਾਓ ਤੇ ਘਰ ਦੇ ਦਾਸ ਹੋ ਜਾਣ ਵੀ ਮੱਛੀ ਨੀ ਹੈਗੀ ਅੱਜ, ਇੰਨੀ ਆਦਤ ਪੈ ਜਾਵੇ ਤੁਹਾਨੂੰ, ਤੁਹਾਡੇ ਘਰ ਦਾ ਹਿੱਸਾ ਲੱਗਣ ਲੱਗ ਪਿਆ, ਕੋਈ ਪਿੱਲਰ ਲੱਗਾ, ਕੋਈ ਗਲੋਬ ਲਾਇਆ ਤੁਸੀਂ, ਪੂਰਾ ਮੱਛੀ ਟੰਗੀ ਰਵੇ। ਗੱਲ ਫਿਰ ਓਵਰ ਕਰ ਦਿੰਦਾ ਨਾ, ਇੱਕ ਦਿਨ ਦੋ ਦਿਨ, ਬਲਕਿ ਇੱਕ ਰਾਤ ਬਹੁਤ ਭੈਣ, 24 ਘੰਟੇ ਉਹਨੂੰ ਲਗਾਤਾਰ ਟੰਗਣਾ, 24 ਘੰਟੇ ਬਾਅਦ ਥੱਲੇ ਲਾਉਣਾ, ਕੱਲੀ ਕੱਲੀ ਬੋਟੀ ਐਨੀ ਖਿਲਾਰਨੀ ਹੈ, ਐ ਮਸਾਲਾ ਧੂਣਾ, ਮਸਾਲੇ ਦੀ ਮੁੱਠ ਮਾਰਨੀ ਕਿੰਜ ਕਰਕੇ, ਐ ਹਾਂਜੀ ਉਹ ਨਮਕ, ਨਮਕ ਜੀ, ਨਹੀਂ ਨਹੀਂ ਭੈਣ, ਪਹਿਲੇ ਸਿਰਫ ਨਮਕ ਤੇ ਮਸਾਲਾ ਉਹਨੂੰ ਲਾ ਦੇਣਾ, ਨਮਕ ਜ਼ਿਆਦਾ ਲਾ ਦੇਣਾ, ਨਮਕ ਦੇ ਨਾਲ ਉਹਦੀ ਸਮੈਲ ਸਮੁਲ ਜੀ ਮਰ ਜੇ, ਉਸ ਤੋਂ ਬਾਅਦ ਜਦੋਂ ਉਹਨੂੰ ਸਾਫ਼ ਕਰਕੇ ਧੋ ਕੇ ਤੇ ਫਿਰ ਉਹਦੇ ਤੇ ਮਸਾਲਾ ਲਾ ਕੇ ਤੇ ਫਿਰ ਉਹਨੂੰ ਫਰਿੱਜ ਰੱਖਣਾ, ਫੌਰਨ ਨਹੀਂ ਤਲਣਾ, ਉਹਨੂੰ ਫਰਿੱਜ ਰੱਖਣਾ ਤਕਰੀਬਨ 2-4-5 ਘੰਟੇ, ਉਹ ਮਸਾਲਾ ਉਹਦੇ ਅੰਦਰ ਜਜ਼ਬ ਹੋ ਜੇ। ਇੱਥੇ ਵੀ ਫਰਕ ਆ ਗਿਆ, ਲੱਸੀ ਵੀ ਲਾਉਣੀ ਆ ਸਰ, ਉੱਥੇ ਲੱਸੀ ਇੰਜ ਕਰਕੇ ਥੱਲੇ ਲਾ ਕੇ ਉਹਨੂੰ ਲੱਸੀ ਤਰੋਕੜੀ ਤੱਕ ਸਮੈਲ ਕਰ, ਲੱਸੀ ਤੂੰ ਨਾ ਵੈਸੇ ਲਾ ਲਾ ਘਰ ਦੇ ਬਾਹਰ, ਗਰਮੀ ਆ ਗਈ, ਸੀਜ਼ਨ ਲੱਗ ਜਾਏਗਾ ਤੇ। ਭਾਈ ਮੈਂ ਗੱਲ ਦੱਸਾਂ, ਦੁੰਬੇ ਦਾ ਗੋਸ਼ਤ ਕੱਟ ਕੇ ਨਾ ਉਹ ਏਦਾਂ ਸੂਇਆਂ ਦੇ ਉੱਤੇ ਟੰਗ ਦਿੰਦੇ ਆ, ਸਾਲ ਸਾਲ ਪੁਰਾਣਾ ਪਠਾਣੀ ਏਰੀਏ ਦੇ ਵਿੱਚ, ਤੇ ਉਹ ਮਸਾਲੇ ਮਸੂਲੇ, ਨਹੀਂ ਨਹੀਂ ਉਹ ਜਿਹੜਾ ਤੂੰ ਉਹ ਤੇ ਨੀ ਕਹਿ ਰਿਹਾ, ਜਿਹੜਾ ਬਿਲਕੁਲ ਉਹ ਚੀਗਮ ਟਾਈਪ ਜਿਹਾ ਨਿਕਲ ਜਾਂ ਬਣ ਜਾਂਦਾ ਛੋਟਾ ਛੋਟਾ, ਉਹਨੂੰ ਚਿੱਥਦੇ ਮੁੜ ਕੇ ਬੱਚੇ ਦੀ ਗੱਲ, ਸੋਰੀ ਨੋਨੀ ਭਾਈ ਤੁਹਾਡੀ ਗੱਲ ਕਰ ਜਿਹੜੇ ਨਾ, ਕਹਿੰਦਾ ਸੋਰੀ ਮੈਂ ਤੁਹਾਡੀ ਗੱਲ ਕੱਟਦਿਆਂ, ਕਹਿੰਦਾ ਮੈਂ ਵੀ ਤੁਹਾਡੀ ਕੱਟਦਾ, ਮੈਂ ਆਪਣੀ ਸ਼ੁਰੂ ਕਰ, ਜਿਹੜੇ ਹੁੰਦੇ ਨਾ ਆ ਕੁਲੀਆਂ ਵਾਲੇ, ਇਹ ਜਿਹੜਾ ਹੁਣ ਤੁਸੀਂ ਉਹ ਸਾਲ ਪੁਰਾਣਾ ਗੋਸ਼ਤ ਹੋ ਜਾਂਦਾ, ਤੇ ਉਹਨੂੰ ਜਦੋਂ ਲਾਉਂਦੇ ਦੁੰਬਾ ਹੁੰਦਾ, ਬੇਸਿਕ ਓਰਿਜਿਨਲ ਜਿਹੜੀ ਡਿਸ਼ ਆ ਉਹ ਦੁੰਬੇ ਦੀ ਆ, ਉਹ ਦੁੰਬੇ ਦੇ ਪੀਸ ਐਡੇ ਕੱਟ ਕੇ ਉਹਨੂੰ ਮਸਾਲਾ ਲਾ ਕੇ ਟੰਗ ਦਿੰਦੇ, ਸਾਲ ਬਾਅਦ ਲਾਉਂਦੇ ਆ ਤੇ ਮੁੜ ਕੇ ਉਹਨੂੰ ਲਾ ਕੇ ਛੋਟੀ ਛੋਟੀ ਬੋਟੀ ਕਰਕੇ ਪਤੀਲੀ ਗਰਮ ਕਰਕੇ, ਸਿਰਫ ਖਾਲੀ ਪਤੀਲੀ ਉਹ ਚ ਬੋਟੀਆਂ ਸਿੱਟਦੇ, ਉਹਨੂੰ ਘੁਮਾਈ ਜਾਂਦੇ, ਨਹੀਂ ਉਹਨੂੰ ਘੁਮਾਉਂਦੇ ਆ ਜਿੰਨੀ ਦੇਰ ਤੱਕ ਬੋਟੀ ਉਹਦੇ ਘਿਓ ਚ ਡੁੱਬ ਨੀ ਨਾ ਜਾਂਦੀ, ਉਹਦੇ ਵਿੱਚ ਨਿਕਲਦਾ ਵਾ ਰੋਗਨ ਘਿਓ ਜੋ ਵੀ ਨਿਕਲਦਾ, ਫਿਰ ਉਹਨੂੰ ਕੱਢ ਕੇ ਇੱਕ ਇੱਕ ਬੋਟੀ ਨਾਲ ਜਦੋਂ ਖਾਂਦੇ ਆ, ਤੇ ਮੈਂ 5 ਬੋਟੀਆਂ ਖਾਧੀਆਂ ਭਾਈ, ਤੇ ਧੁੰਦ ਪੈਣ ਡੀ ਆ ਤੇ ਹਾਵਾ ਪਾਉਣ ਨੂੰ ਦਿਲ ਕਰੇ,
लेकिन वड़िया तो होर नहीं है ना बिलकुल निके निके जो कट के सुखा लेंगे जिन इना मूह चा चबा रहो बस वड़िया भला कैसी डिश वा हूं जी वड़िया बन दी दाल दी इस तो वड़िया नाम पिया सारी पिंड हैगा वड़िया ज्यादा बन दिया तो पर वड़िया निकल के बिलकुल निकल गए काने बिछाए जांदे ने हांडी दे विच थले पानी हुंदा उहदी स्टीम नाल पकदे अरबी दे पत्ते एक लैदर स्टाजी जिहड़े कुक हुंदे ना साडे कोल ते सिर्फ अज तक इन्ने साल हो गए घर दे विच कुकर हांडी अचार चीजा वेखिया ने पकौड़ा जो पा जेडे जिन्होंने काम का पता उन्होंने ऐसे ऐसे लवाजमात रखे ने चीजा पकाने ऐदा दे बर्तन है इनू ऐदा असि तो सिर्फ वही पांच सात चीजा तो जिंदगी कटती है वह दाल भिंडी चौल सब्जियां ते गोश्त लै इत इतो अलावा असि बहार गए नहीं गए अरबी का पत्ता पकाने का तरीका कर एक मिनट उस्ताद जी अरबी का पत्ता की होंगे तेन अरबी के पत्ते तो नहीं पता चार बंदे ताश खेड रहे एक इंडियन एक पाकिस्तानी एक मलेशिया दा एक अरबी अच्छा चारां दे अच ताश है हुण जिहड़ा पत्ता अरबी ने सिटना ना वो अरबी दा पत्ता तकरीबन ढाड़ी पुना ही कले का कोई रौला उस्ताद जी दौर नहीं रहा यकीन मनो भले वक्त चारे दाल मिक्स करके चनिया की माश की मसूर की माह की भाई जाना मैं तुम दसदा उदन फैसल ने मैनू खवाया उन्हें बेचारे ने अपने वालों एहसास किया प्यार ना मुहब्बत ना लैके आया लेकिन मैं भी ना नहीं कर सकया उसकी मुहब्बत देख के लेकिन गल यही है कि वो जो मैंने प्याला पिया है वो दुध दुध से हाँ जी दुध से नहीं पाउडर पानी से गर्म करके दुध पाउडर पाया पाउडर कि पाउडर तो नहीं भाई फैसल ने डब्बे कट के पाया फिर इदा इदा करता रहा हलाई जा थोड़े जे पापड़ टैप पाए सिक्के हिलाई गया हिलाई गया फिर उन्होंने एक झूर भूर पाया तीन साढ़े तीन चार चम्मच झूर भूर खरे कादा सीगा पूरा बना के जी आ पियो ताजी आ पियो मसते है यार मैं कह यार मैं नहीं पीना फैसल फिर जज्बाती आदमी ऐदा हूं मेनू मतलब मेरी कंडीशन ऐदा दी मैं हूं मतलब उस स्टेज ते कि मैं कोई भी बद परेजी जिन्नी करनी सी मैं कर ली बस ठीक है ना हुण नहीं हुंदी हाँ कल अल्लाह सेहत तंदरुस्ती पूरी दे देवे फिर इदां विच विच टुक ला लैना लेकिन ज्यादती नहीं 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 ठीक है जी हाँ जी ओ भाण मैं पीता वा अद्धा हाले मैं पीता अद्धा ते मैनूं वापस देता ते थोड़ी देर बाद मैं सोच भी तुहानूं पता मैं कहा मैं कहा यार मैनूं ना मेरी जिहड़ी नज़र है ना वो शार्प हो गई मतलब मैनूं इंज लग रहा कि मैं ऐनक ला ली है कोई दूर दी इस टाइप दा मैनूं फील जी है उस तो बाद हल्की दर्द शुरू हो गई उस तो बाद जनाब जी मेरी तबीयत खराब हो गई अगले दिन वेरी रात बड़ी औखी कटी मैं वजह सवेर नू भाण मैं अस्पताल
ਉਹਨਾਂ ਨੇ ਉਹ ਰਾਈਜ਼ਿਕ ਇੰਜੈਕਸ਼ਨ ਲਾਇਆ। ਇੰਜੈਕਸ਼ਨ ਲਾਉਂਦਿਆਂ ਲਾਉਂਦਿਆਂ ਜਨਾਬ ਮੇਰੀ ਤਬੀਅਤ ਨਾ ਬਹੁਤ ਜ਼ਿਆਦਾ, ਉਹਨੇ ਵੀ ਤਿੰਨ ਚਾਰ ਟੀਕੇ ਕੋ ਪਾ ਤੇ। ਫਿਰ ਉੱਥੋਂ ਮੈਂ ਉਹ ਖਿੱਚਿਆ, ਖਿੱਚ ਕੋ ਮੈਨੂੰ ਕਹਿੰਦੀ ਡ੍ਰਿਪ ਲਓ, ਮੈਂ ਕਿਹਾ ਨਿਕਲ ਚੱਲੀਏ। ਫੈਸਲ ਗਏ, ਫੈਸਲ ਘੰਟਾ ਡੇਢ ਘੰਟਾ ਪਾਇਆ ਉਹਨਾਂ ਨੇ ਡ੍ਰਿਪਾਂ ਟੀਕੇ, ਉਹਨੂੰ ਮੈਂ ਸਾਰਾ ਕੁਝ ਦੱਸਿਆ ਕੀ ਖਾਧਾ। ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਕੀ ਖਾਧਾ। ਤੇ ਉਹ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਰਿਲੈਕਸ ਹੋਇਆ ਯਾਰ। ਹਾਂ ਹੁਣ ਗੱਲ ਇਹ ਕਿ ਯਾਰ ਹੁਣ ਤੂੰ ਕਹਿ ਰਿਹਾ ਨਾ, ਹੁਣ ਤੂੰ ਵੀ ਸੇਮ ਉਹੀ ਗੱਲ ਕਰ ਰਿਹਾ, ਆਹ ਪਾ ਲਓ ਆਹ ਪਾ ਲਓ ਆਹ। ਉਸਤਾਦ ਜੀ ਨਹੀਂ, ਹਰ ਚੀਜ਼ ਹੁੰਦੀ ਬੰਦੇ ਦੇ ਹਿਸਾਬ ਨਾਲ। ਨਹੀਂ ਪੁੱਛ ਲੈਣਾ ਬਿਹਤਰ ਆ, ਮੈਂ ਤੁਹਾਨੂੰ ਕਿਸੇ ਨੂੰ ਕੋਈ ਚੀਜ਼ ਮਾਫ ਹੋਗਾ, ਕਿਸੇ ਨੂੰ ਨਹੀਂ, ਔਰ ਬਿਮਾਰ ਨੂੰ ਔਰ ਕਿਸੇ ਨੂੰ ਹੋ ਸਕਦਾ ਉਸ ਕੰਡੀਸ਼ਨ ਦੇ ਵਿੱਚ ਉਹ ਚੀਜ਼ ਮਾਫ ਨਾ ਹੋਵੇ, ਵੈਸੇ ਠੀਕ ਹੋ ਜਾਏ ਤੈਨੂੰ ਖਵਾ ਲਓ ਤੁਸੀਂ। ਓਜਰੀ ਦੇ ਬਾਰੇ ਚ ਕਿਹਾ ਗਿਆ ਕਿ ਓਜਰੀ ਖਾਓ, ਔਰ ਜੀ ਤੁਸੀਂ ਮੇਦੇ ਵਾਸਤੇ ਬਹੁਤ ਅੱਛੀ ਆ, ਖਾਸ ਤੌਰ ਤੇ ਜਿਹੜੇ ਤੁਹਾਡੇ ਮੇਦੇ ਦੇ ਨਾ ਨਿੱਕੇ ਨਿੱਕੇ ਵਾਲ ਹੁੰਦੇ ਨੇ ਜਿਹੜੇ ਉਹ ਰੋਟੀ ਨੂੰ ਹਜ਼ਮ ਕਰਦੇ ਨੇ, ਉਹ ਉਹਨਾਂ ਨੂੰ ਨਹੀਂ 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 ਉਹ ਲੂਜ਼ ਹੁੰਦੇ ਨੇ, ਬਹੁਤ ਜ਼ਿਆਦਾ ਕੰਡੇ ਨਹੀਂ ਹੁੰਦੇ। ਹਾਂਜੀ, ਲੇਕਿਨ ਉਹ ਨੁਕਰਾਂ ਜੀ ਯਾਰ, ਜਿੱਦਾਂ ਓਜਰੀ ਦੇ ਅੰਦਰਲੀ ਸਾਈਡ ਤੇ ਬਾਹਰਲੀ ਸਾਈਡ ਤੇ ਨਹੀਂ ਦੇਖਿਆ, ਇਹ ਟੈ ਉਹ ਉਹਨਾਂ ਨੂੰ ਪੈਦਾ ਕਰਦੀ ਹੈ, ਉਹਨਾਂ ਨੂੰ ਮਜ਼ਬੂਤ ਕਰਦੀ, ਉਹ ਫਿਰ ਹਜ਼ਮ ਛੇਤੀ ਕਰਦੇ। ਕਈ ਬੱਚੇ ਅੱਲਾ ਮਾਫ਼ੀ ਦੇਵੇ ਐਸੇ ਪੈਦਾ ਹੁੰਦੇ ਨੇ ਜਾਂ ਕੋਈ ਐਸੀ ਬਿਮਾਰੀ, ਉਹ ਵਾਲ ਸਾਰੇ ਝਾੜ ਦਿੰਦੀ ਮੇਦੇ ਦੇ, ਓਜਰੀ ਦੇ, ਇਨਸਾਨ ਦੇ, ਔਰ ਉਸ ਤੋਂ ਬਾਅਦ ਕੁਛ ਹਜ਼ਮ ਨਹੀਂ ਹੁੰਦਾ ਤੁਹਾਨੂੰ। ਲੇਕਿਨ ਉਹਦਾ ਵੀ ਉਹਦੀ ਵੀ ਦਵਾਈ ਹੈਗੀ ਕਿ ਉਹ ਆ ਜਾਂਦੇ ਨਵੇਂ। ਔਰਗੈਨਿਕ ਦੱਸ ਦੇ ਹੁੰਦਾ ਕੀ ਆ, ਮੈਂ ਆ ਜਾਣਾ ਔਰਗੈਨਿਕ ਵੀ ਦੇਖੋ ਤੁਸੀਂ, ਜਿਹੜਾ ਆਪ ਹਾਥੀ ਬਣਾਉਣਾ ਵਾ ਉਹਨੂੰ ਔਰਗੈਨਿਕ ਕਹਿੰਦੇ ਆ। ਬਾਹਰ ਬੂਟੇ ਲਾ ਲੈਣੇ ਹਾਥੀ, ਮਤਲਬ ਮੈਂ ਹਾਥੀ ਮੈਂ ਪੀਜ਼ਾ ਬਣਾ ਲੈਣਾ, ਮੈਨੂੰ ਪੀਜ਼ਾ ਬਣਾਉਣ ਦੀ ਜਾਂਚ, ਮਤਲਬ ਹਾਈ ਫੂਡ ਦੀ, ਐਕਸਪੈਂਸਿਵ ਫੂਡ ਦੀ, ਇਹਨੇ ਤੁਹਾਨੂੰ ਘੁਮਾ ਕੇ ਲੈ ਆਉਣਾ ਮਸਰਾਂ ਤੇ, ਹਾਂਜੀ ਲੋਬੀਏ ਤੇ। ਗਜਰੇਲੇ ਚ ਵੀ ਅਨਾਰਦਾਣਾ ਪਾਈ ਜਾ ਰਿਹਾ, ਚਟਨੀ ਚ ਵੀ, ਖੀਰ ਚ ਵੀ। ਇਹਦੇ ਨਾਲ ਜੋੜ ਸਪਾਰਕ ਨੀ ਕਰਦੇ, ਸਪਾਰਕ ਮਤਲਬ ਤੁਹਾਡੇ ਦਰਦ ਨੀ ਕਰਨਗੇ। ਸੋਹਣੇ ਤੂੰ ਡਿਸ਼ਾਂ ਦਾ ਨਾਮ ਨਾ ਲਿਆ ਕਰ, ਕਿਉਂਕਿ ਤੁਸੀਂ ਮਸ਼ਹੂਰ ਆ ਗਹਿਰੀਆਂ ਹਾਂਡੀਆਂ ਪਾਣੀ ਵਾਲੀਆਂ, ਤੁਸੀਂ ਉਹ ਲੋਕ ਐ ਜੀਰੇ ਪੁਦੀਨੇ ਤੇ ਨਾਰਦਾਣੇ, ਹੋਰ ਲੋਕਾਂ ਦੀਆਂ ਚੀਜ਼ਾਂ। ਸਰ ਜੀ ਇਹਨਾਂ ਘਰ ਦਾ ਤੁਹਾਡੇ ਮਹੱਲੇ ਚੋਂ ਮਿਲਦਾ ਇਹ ਚੀਜ਼ਾਂ? ਉਸਤਾਦ ਜੀ ਇੱਕ ਸਬਜ਼ੀ ਵਾਲੀ ਦੁਕਾਨ ਆ ਤੁਹਾਡੇ ਮਹੱਲੇ, ਪੂਰੇ ਮਹੱਲੇ ਚ, ਤੇ ਉਹ ਵੀ 12 ਵਜੇ ਤੋਂ ਬਾਅਦ ਕਹਿੰਦਾ ਯਾ ਅੱਲਾ ਭੇਜ ਦੇ ਕੋਈ, ਅੱਜ ਤੇ ਸਾਰੀ ਲੱਗਦਾ ਖਰਾਬ ਹੋਣੀ। ਸਾਡੇ ਰਦਾਬਾਦ ਚ ਫਰੂਟ ਵਾਲਾ ਸੀ ਦੁੱਕੀ, ਦੁੱਕੀ ਮਸ਼ਹੂਰ, ਦੁੱਕੀ ਉਹਦਾ ਨਾਮ ਸੀ, ਮਸ਼ਹੂਰ ਮਾਰੂਫ ਫਰੂਟ ਵਾਲਾ, ਬਹੁਤ ਪਿਆਰਾ ਇਨਸਾਨ, ਬੜਾ ਅੱਛਾ। ਉਸਤਾਦ ਜੀ ਉਹਨੇ ਮੰਡੀ ਜਾਣਾ, ਕਾਰੋਬਾਰ ਦਾ ਤਰੀਕਾ ਹੁੰਦਾ ਇੱਕ, ਮੈਂ ਤੁਹਾਨੂੰ ਦੱਸਾਂ ਕਿ ਉਸਤਾਦ ਜੀ ਉਹਨੇ ਮੰਡੀ ਜਾਣਾ, ਪੂਰੇ ਰਜ਼ਾਬਾਦ ਦੇ ਵਿੱਚ 500 ਰੇੜੀ ਲੱਗੀ ਫਰੂਟ ਦੀ, ਉਹ ਇਕੱਲਾ ਮਸ਼ਹੂਰ ਸੀ ਦੁੱਕੀ ਫਰੂਟ ਵਾਲਾ। ਤੇ ਭਾਅ ਜੀ ਉਹਨੇ ਕਰਨਾ ਕਿ ਉਹਨੇ ਮੰਡੀ ਜਾਣਾ, ਉਹਨੇ ਇਹ ਨਹੀਂ ਦੇਖਣਾ ਕਿ ਮੇਰੇ ਕੋ ਕਿੰਨੇ ਤੱਕ ਲੋਕ ਲੈਂਦੇ ਨੇ, ਸਾਡਾ ਮਹੱਲਾ ਕਿੱਦਾਂ ਦਾ। ਉਹਨੇ ਚੀਜ਼ ਲਿਆਉਣੀ ਇੱਕ ਨੰਬਰ, ਖਰੀ ਮਹਿੰਗੀ। ਹੁਣ ਉਹਦੀ ਰੇੜੀ ਤੋਂ ਫਲ ਲੈਣਾ ਨਾ ਤੇ ਤੁਸੀਂ ਰੇਟ ਵਾਲੇ ਪਾਸੇ ਨਹੀਂ ਜਾਣਾ, ਯਾਨੀ 95% ਉਹਨੂੰ ਪਤਾ ਹੁੰਦਾ ਸੀ ਇਹ ਫਰੂਟ ਮੈਂ ਕਿੱਥੇ ਕਿੱਥੇ ਦੇ ਕੇ ਆਉਣਾ। ਉਹ ਜਿਹੜਾ ਹਵਾਈ ਫਰੂਟ ਨਹੀਂ ਸੀ ਵੇਚਦਾ, ਅੱਛਾ ਪੈਕਟ ਬਣਾ ਕੇ, ਨਹੀਂ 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 ਪੈਕਟ ਨਾ ਵੀ ਹੋਣ, ਉਹਨੇ ਰੇੜੀ ਖੜੀ ਉੱਥੇ ਕਰਨੀ। ਹਾਂ ਵੀ ਕੀ ਹੈ ਬਦੁੱਕੀ ਅੱਜ ਲਿਆਂਦਾ, ਆਹ ਲਿਆਂਦਾ ਜੀ, ਆਹ ਲਿਆਂਦਾ, ਲੈ ਪਾ ਦੇ ਆਹ, ਪਾ ਦੇ ਆਹ, ਪਾ ਦੇ। ਪੈਸੇ ਨਹੀਂ ਨਾ ਉਹਨੇ ਮੰਗਣੇ ਆ, ਵਾਹ ਉਹ ਜ ਖਾਤਾ ਉਹਨੇ ਜਨਾਬ ਜੀ, ਉਹਨੇ ਉਹਨੇ ਰੇੜੀ ਲਾਉਣੀ ਹੈ, ਉਸ ਤੋਂ ਬਾਅਦ ਉਹਨੇ ਛਾਪਰ ਭਰੀ ਜਾਣੇ, ਮਤਲਬ ਉਹਨੇ ਹੁਣ 7 ਨੰਬਰ ਗਲੀ 'ਚ ਰੇੜੀ ਖਿਲਾਰ ਲਈ, ਉਹਨੂੰ ਪਤਾ 3 ਘਰ ਨੇ, ਉਹਨੇ ਉੱਥੋਂ ਛਾਪਰ ਭਰਨੇ ਤੇ ਜਾ ਕੇ ਉਹਨਾਂ ਦੇ ਘਰਾਂ 'ਚ ਫੜਾ ਕੇ ਰੇੜੀ ਅੱਗੇ 9 ਨੰਬਰ 'ਚ ਲੈ ਜਾਣੀ। ਉੱਥੇ ਕੁਝ ਤੁਰਦਾ ਫਿਰਦਾ ਗਾਹਕ ਆ ਗਿਆ ਤੇ ਆ ਗਿਆ, ਲੇਕਿਨ ਉਹਨੂੰ ਮਹਿੰਗਾ ਬੜਾ ਹੁੰਦਾ ਸੀ। ਫਿਰ ਉਹਨੇ ਫਿਰ ਕੀ ਕਰਨਾ ਭਾਅ ਜੀ, ਮਹੀਨੇ ਬਾਅਦ ਉਹਨੇ ਆਉਣਾ ਕਿ ਲਓ ਜੀ 14,000 ਰੁਪਏ ਦੇ ਦਿਓ ਫਰੂਟ ਤੇ। ਹਾਂਜੀ ਉਹ ਅਗਲੇ ਨੇ ਕਹਿਣਾ ਦੁੱਕੀ ਦਾ 14,000 ਰੁਪਏ ਬਣਿਆ ਦੇ ਦਿਓ। ਆ ਲਓ ਜੀ, ਇਹ ਉਹਦਾ ਨਿਜ਼ਾਮ ਸੀ ਮਾਸ਼ਾਅੱਲਾ, ਕੰਮ ਮੈਂ ਕਹਿੰਦਾ ਹੈ ਨਹੀਂ ਸੀ ਇੱਦਾਂ ਦਾ ਕਿਤੇ ਦਾ।
ਲੇਕਿਨ ਉਹਦੀ ਰੇਹੜੀ ਜਿਹੜਾ ਫਲ ਪਿਆ ਸੀ ਸਾਜ ਉਹ ਤੁਹਾਨੂੰ ਇੰਝ ਲੱਗਦਾ ਸੀ ਕੋਈ ਨਾ ਕੋਈ ਸ਼ੋ ਪੀਸ ਨੇ ਆਰਟੀਫਿਸ਼ਲ ਪਿਆ ਯੈਸ ਦਾਨ ਸਾਹਿਬ ਤੁਸੀਂ ਗੱਲ ਕੀਤੀ ਗੁਰਬਤ ਤੇ ਤੁਹਾਨੂੰ ਪਤਾ ਵਾ ਕਿ ਮੈਂ ਵੀ ਉਸਤਾਦ ਜੀ ਨੂੰ ਇੱਕ ਨੰਬਰ ਫਲ ਲੈ ਕੇ ਆਉਣਾ ਜੈਨੂਅਨ ਗੱਲ ਝੂਠ ਨਹੀਂ ਬੋਲ ਅੱਛਾ ਮੈਂ ਫਲ ਦਾ ਪਿਛਲੇ ਸ਼ੋਅ ਚ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਫਲ ਦਾ ਇੱਕ ਨੰਬਰ ਦਿਆਂਗਾ ਸਾਜ ਜੀ ਮੈਂ ਬੰਦੇ ਨੂੰ ਜਾਣਦਾ ਫਲ ਤੁਸੀਂ ਉਹਨਾਂ ਕੋਲ ਮੰਗਾਉਣਾ ਉਹ ਬਹੁਤ ਸਿਲੈਕਟਿਡ ਜਿਹੇ ਘਰਾਂ 'ਚ ਕੰਮ ਕਰਦੇ ਨੇ ਮਤਲਬ ਕਿ ਨੋਰਮਲ ਆਪਣੇ ਤਲਕ ਦੇ ਨਾਲ ਬਸ ਮੰਡੀ ਉਹਨਾਂ ਦਾ ਕੰਮ ਉਸਤਾਦ ਜੀ ਮੈਂ ਨੰਬਰ ਥੱਲੇ ਦੇ ਦਿੰਦਾ ਮੈਂ ਉਹਨਾਂ ਕੋਲ ਇਜਾਜ਼ਤ ਲੈ ਲਈ ਸੀ ਵਟਸਐਪ 'ਤੇ ਤੁਸੀਂ ਕਰਨਾ ਕੀ ਹੈ ਸਿਰਫ ਤੁਸੀਂ ਉਹਨਾਂ ਨੂੰ ਇਹ ਪੁੱਛਣਾ ਕਿ ਭਾਈ ਕੀ ਹੈ ਕੀ ਚੱਲਦਾ ਪਿਆ ਜਾਂ ਤੁਸੀਂ ਦੱਸਣਾ ਜੀ ਇੰਨੇ ਸੇਬ ਇੰਨਾ ਕੇਲਾ ਇੰਨਾ ਮਾਲਟਾ ਇੱਕ ਮਸੰਮੀ ਫਲਾਣਾ ਢੀਂਗੜਾ ਉਹ ਤੁਸੀਂ ਹੈ ਜੀ ਇਸ ਪਤੇ 'ਤੇ ਪਹੁੰਚਾ ਦਿਓ ਉਹਨੂੰ ਐਡਰੈਸ ਦੱਸ ਦੇਣਾ ਉਹਨੂੰ ਡਿਲੀਵਰੀ ਦੇ ਦੇਣੀ ਜਿਹੜੀ ਵੀ ਬਣਦੀ ਹੋਏਗੀ 200 ਰੁਪਈਏ ਮੇਰਾ ਚੱਲਦੀ ਹੈ ਉਹ ਦੇ ਦੇਣੀ ਹੈ ਫਲ ਤੁਸੀਂ ਖਾ ਕੇ ਦੇਖਣਾ ਸਰ ਠੀਕ ਆ ਜੀ ਔਰ ਮੈਂ ਇਹ ਉਹਨੂੰ ਆਪ ਕਹਿ ਰਿਹਾ ਵਾਂ ਮਤਲਬ ਉਹਨੇ ਨਹੀਂ ਮੈਨੂੰ ਕਿਹਾ ਕਿ ਜੀ ਮੇਰਾ ਕਹਿ ਦਿਓ ਜਾਂ ਇੱਦਾਂ ਬੜੀ ਦੇਰ ਦਾ ਜਦੋਂ ਮੈਂ ਉਹਦੇ ਕੋਲ ਫਲ ਲੈਣਾ ਸਰ ਮੈਂ ਸੋਚਦਾ ਯਾਰ ਇਹ ਫਲ ਮੈਨੂੰ ਮੈਂ ਜਦੋਂ ਚੀਜ਼ ਦੇ ਇੱਦਾਂ ਦੀ ਦੇਖਦਾ ਹੁੰਦਾ ਮੈਨੂੰ ਹੁੰਦਾ ਯਾਰ ਇਹ ਸਾਰੇ ਖਾਣ ਇਹਨਾਂ ਪਤਾ ਲੱਗੇ ਕਿ ਯਾਰ ਕੀ ਇਹ ਵੀ ਚੀਜ਼ ਮਿਲਦੀ ਸਾਹ ਜੀ ਤੁਸੀਂ ਇਹ ਨੰਬਰ ਚੱਲਦਾ ਪਿਆ ਤੁਸੀਂ ਫਲ ਮੰਗਾਉਣਾ ਫੈਸਲਾਬਾਦ 'ਚ ਠੀਕ ਹੈ ਜੀ ਫਲ ਤੁਸੀਂ ਮੰਗਾਉਣਾ ਹਾਂ ਇਹਨਾਂ ਕੋਲ ਅੰਬ ਆਉਂਦਾ ਬੜਾ ਅੱਛਾ ਤੁਸੀਂ ਦੂਜੇ ਸ਼ਹਿਰ 'ਚ ਮੰਗਾਉਣਾ ਹੋਵੇ 5 ਪੇਟੀਆਂ 10 ਪੇਟੀਆਂ ਉਹ ਤੁਹਾਨੂੰ ਬੁੱਕ ਵੀ ਕਰਾ ਦਿਆ ਕਰਨਗੇ ਯਾਨੀ ਕੋਈ ਕੋਈ ਐਸਾ ਫਲ ਆ ਜਾਂਦਾ ਜਿਹੜਾ ਕਿ ਮਤਲਬ ਸਪੈਸ਼ਲ ਅੰਬ ਹੋ ਗਿਆ ਹੁਣ ਅੱਜ ਕੱਲ੍ਹ ਖਰਬੂਜ਼ਾ ਚੱਲ ਰਿਹਾ ਤਾਂ ਹੀ ਤੁਸੀਂ ਉਹਨਾਂ ਕੋਲ ਫਲ ਮੰਗਾਉਣਾ ਵਾ ਔਰ ਤੁਸੀਂ ਉਹਨਾਂ ਕੋਲ ਤੁਸੀਂ ਉਸ ਤੋਂ ਬਾਅਦ ਫਲ ਨਹੀਂ ਕਿਤੋਂ ਖਾਣਾ ਇਨਸ਼ਾਅੱਲਾ ਇੱਦਾਂ ਦਾ ਫਲ ਹੋਏ ਸਵੇਰੇ ਨੰਬਰ 'ਤੇ ਕਾਲ ਕਰੋ ਤੁਸੀਂ ਠੀਕ ਹੈ ਜੀ ਮੈਨੂੰ ਉਹਦਾ ਨਾਂ ਦਾ ਵੀ ਨਹੀਂ ਵਿਚਾਰੇ ਦਾ ਪਤਾ ਮਤਲਬ ਮੈਨੂੰ ਪਤਾ ਨਹੀਂ ਕੀ ਨਾਂ ਸੀ ਨਹੀਂ ਸਵੇਰੇ ਨੂੰ ਕਾਲ ਕਰਦੇ ਉਹਨੂੰ ਪੁੱਛਦੇ ਦੇਸੀ ਅਨਾਰ ਬਦਾਨਾ ਲੈ ਦੇਸੀ ਅਨਾਰ ਤੂੰ ਲੇਕਿਨ ਉਹ ਮਹਿੰਗਾ ਹੋਏਗਾ ਥੋੜਾ ਮਹਿੰਗਾ ਹੁੰਦਾ ਭਾਈ ਇਹ ਮੈਂ ਤੁਹਾਨੂੰ ਦੱਸ ਜਦੋਂ ਮਿਆਰੀ ਚੀਜ਼ ਆ ਜੀ ਮਹਿੰਗਾ ਹੋਏਗਾ ਲੇਕਿਨ ਉਹ ਐਕਸਟਰਾ ਨਹੀਂ ਲੈਣਗੇ ਯਾਨੀ ਉਹ ਕੋਈ ਤੁਹਾਨੂੰ ਕੋਈ ਲੁੱਟਣਗੇ ਨਹੀਂ ਜਿਹੜਾ ਉਸ ਫਲ ਦਾ ਜਿੰਨਾ ਬਣਦਾ ਯਾਨੀ ਅਗਰ ਉਹ ਇੱਕ ਨਾਕਸ ਫਲ ਲਿਆ ਕੇ ਰੁਪਈਏ ਦਾ ਤੇ ਸਵਾ ਦਾ ਵੇਚਦੇ ਨੇ ਨਾ ਤੇ ਉਹ ਇੱਦਾਂ ਕਰਦੇ ਨੇ ਕਿ ਉਹ 3 ਰੁਪਏ ਨਾਲ ਲਿਆ ਕੇ ਨਾ ਤੇ 3.5 ਦਾ ਵੇਚ ਲੈਣਗੇ ਕਿਉਂਕਿ ਇਨਵੈਸਟਮੈਂਟ 3 ਗੁਣਾ ਹੋ ਗਈ ਯਾਨੀ ਉਹ ਇੱਦਾਂ ਹੀ ਕਰਦੇ ਨੇ ਉਹ ਸਾਰੀ ਮੇਰੇ ਨਾਲ ਉਹਨਾਂ ਨਾਲ ਡਿਟੇਲ ਨਾ ਨਹੀਂ ਰਾਤੀ ਮੈਂ ਗੱਲ ਕੀਤੀ ਹੈ ਨਾ ਮੇਰੇ ਜ਼ਿਹਨ ਚੋਂ ਨਿਕਲ ਗਿਆ ਯਾਰ ਹਫਜ਼ਾਨੇ ਸਿਹਤ ਦੇ ਅਸੂਲਾਂ ਨਾਲ ਕੰਮ ਕਰਨ ਵੈਲਥ ਨੂੰ ਅੱਗੇ ਰੱਖਣ ਤੇ ਅਸੀਂ ਬਦਾਨਾ ਨਾਲ ਡਰੈਗਨ ਫੂਡ ਮੈਂ ਜਿਹੜੇ ਫੂਡ ਅਫਜ਼ਾਨੇ ਸਿਹਤ ਤੁਹਾਡੇ ਘਰ ਅੱਜ ਵੀ ਉਹ ਦਾਲ ਪੱਕਦੀ ਹੈ ਜਿਹ ਚ ਡੋਂਗਾ ਆ ਜਾਂਦਾ ਉਹਨੂੰ ਸੋਚ ਕੇ ਯਕੀਨ ਮਨ ਕੱਲੀ ਹਾਂਡੀ ਪਈ ਬੁਲਬਲੇ ਛੱਡਣ ਦੀ ਇੰਨਾ ਪਾਣੀ ਕਹਿੰਦਾ ਡੋਂਗਾ ਜਾਂਦਾ ਤੇ ਬਾਅਦ ਮਸੂਰ ਦੀ ਦਾਲ ਕਹਿੰਦੇ ਹਾਂਡੀ ਦੀ ਹਾਂਡੀ ਡੈਮ ਦਾ ਡੈਮ ਤੁਹਾਡਾ ਤਾਂ ਉਹ ਟੈਂਕੀ ਆ ਹਾਂਡੀ ਨੀ ਦਾਨਿਸ਼ ਭਾਈ ਮੈਂ ਤਦੇ ਗੱਲ ਨੀ ਕਰ ਰਹਾ ਹੁੰਦਾ ਮੈਨੂੰ ਹੈਗਾ ਵਾ ਖਾਣ ਪੀਣ ਦਾ ਘਰੋਂ ਹੀ ਸ਼ੌਕ ਕਿਸ ਤਰ੍ਹਾਂ ਹੀ ਸੁੱਕਾ ਸੁੱਕਾ ਆਰਾਮ ਕਰਨਾ ਵਾ ਹੁਣ ਤੁਹਾਨੂੰ ਪਤਾ ਮਟਨ ਭੁੰਨਾ ਕਿੱਦਾਂ ਬਣਦਾ ਵਾ ਤੁਹਾਨੂੰ ਮਟਨ ਮੈਨੂੰ ਨੀ ਪਤਾ ਤੈਨੂੰ ਨੀ ਪਤਾ ਸੁੱਕੇ ਸੁੱਕੇ ਦੀ ਗੱਲ ਕਰਦਾ ਮਾਵਾਂ ਧੀਆਂ ਨੂੰ ਕਿੱਦਾਂ ਸਿਖਾਉਂਦੀਆਂ ਨੇ ਇਹ ਨੀ ਕਿ ਵੀ ਇੱਕ ਦਿਨ ਫੜ ਕੇ ਦੇਣਾ ਵੀ ਮੇਰੇ ਕੋਲ ਖਲੋ ਸਿਰ ਤੇ ਨਹੀਂ ਮਾਂ ਨੇ ਸਾਰਾ ਨਾਂ ਨੂੰ ਕਹਿਣਾ ਆ ਆਪ ਕੱਟ ਲਿਆ ਸਾਰਾ ਕੁਛ ਹੁਣ ਥੋੜਾ ਚੀਜ਼ਾਂ ਰਹਿ ਗਿਆ ਨਹੀਂ ਉਰੇ ਆਣੀ ਆ ਦੋ ਆ ਲਸਣ ਦੋ ਤੇ ਪਿਆਜ਼ ਕੱਟ ਦੇ ਬਸ ਐ ਹੁਣ ਲਸਣ ਤੇ ਪਿਆਜ਼ ਇਹ ਕਰਾ ਲਿਆ ਉਸ ਤੋਂ ਬਾਅਦ ਉਹਨੂੰ ਹਾਂਡੀ ਆਪ ਉਹਨੇ ਸਾਰਾ ਨਿਜ਼ਾਮ ਕਰਨਾ ਉਹਨੇ ਬੈਠੀ ਆਪ ਬੈਠੀ ਹੈ ਮਾਂ ਬਾਹਰ ਠੀਕ ਹੈ ਜੀ ਤੇ ਕਿਉਂਕਿ ਉਹ ਬੈਠੀ ਹੈ ਤੇ ਕਹਿਣਾ ਨਹੀਂ ਆ ਹਲਾਈ ਕਰਾ ਹਾਂਡੀ ਨੂੰ ਥੋੜ੍ਹਾ ਉਹਨੇ ਜਾਣਾ ਤੇ ਜਾ ਕੇ ਉਹਨੇ ਵੀ ਅੰਮੀ ਨੇ ਕਿਹਾ ਵਾ ਤੇ ਉਹਨੇ ਇੰਝ ਹਲਾ ਦੇਣਾ ਲੇਕਿਨ ਉਹਨੇ ਦੇਖ ਲੈਣਾ ਕਿ ਵੀ ਕਿਆ ਕੰਡੀਸ਼ਨ ਆ ਠੀਕ ਹੈ ਉਸ ਤੋਂ ਬਾਅਦ ਫਿਰ ਆ ਜਾਣਾ ਉਸ ਤੋਂ ਬਾਅਦ ਫਿਰ ਮੇਨ ਕੰਮ ਹੁੰਦੇ ਉਹ ਮਾਂ ਨੂੰ ਉੱਠ ਕੇ ਆਪ ਕਰਨੇ ਜਿਹੜੇ ਮੇਨ ਤੇ ਜਿਹੜੇ ਬਾਕੀ ਦੇ ਨੇ ਨਹੀਂ ਥੋੜ੍ਹਾ ਪਾਣੀ ਪਾ ਕੇ ਲਾ ਦੇ ਵੀ ਇਹ ਮਾੜਾ ਕੁਤੇ ਚੋ ਪਾ ਦੇ ਆ ਚੀਜ਼ ਆ ਦੇਖੀ ਕਿਤੇ ਹਾਂਡੀ ਲੱਗ ਤੇ ਨਹੀਂ ਗਈ ਐਸਤਾਜ ਹੁੰਦੇ ਆ ਨਿੱਕੇ ਨਿੱਕੇ ਪੁਆਇੰਟ ਧੀ ਨੂੰ ਸਿਖਾਉਂਦੇ ਸਹੀ ਗੱਲ ਆ ਕਦੀ ਨੀ ਦੇਖੋ ਕਿ ਸ਼ਗਿਰਦ ਵਾਂਗੂ ਧੀ ਨੂੰ ਨਾਲ ਖਿਲਾ ਰਿਹਾ ਮਾਂ ਨੇ ਨਾ ਇਹ ਇਹ ਤਰੀਕਾ ਧੀ ਨੂੰ ਸਿਖਾਉਂਦਾ ਤੇ ਜਿੰਨੇ ਜਿਹੜੀ ਮਾਂ ਨੇ ਸਾਰਾ ਕੁਛ ਹੀ ਆਪ ਕਰਨਾ ਮਤਲਬ ਪਾਣੀ ਵੀ ਉੱਠ ਕੇ ਆਪ ਆਉਣਾ ਫਲਾਂ ਵੀ ਕਰਨਾ ਨਮਕ ਵੀ ਆਪ ਆਉਣਾ ਉਹ ਫਿਰ ਨਹੀਂ ਸਿੱਖਣਾ ਵਾ ਇਹਨੂੰ ਤਾਂ ਨਹੀਂ ਤੈਨੂੰ ਕਿਹਾ ਸੀ ਇਹਨੂੰ ਹਲਾ ਥੋੜਾ ਦੇ ਹੱਗ ਥੋੜੀ ਘੱਟ ਕਰਦੇ ਹੁਣ ਜੇ ਉਹ ਇੱਦਾਂ ਹੋ ਗਿਆ ਤੇ ਫਿਰ ਅੱਗ ਥੋੜੀ ਘੱਟ ਕਰਦੇ ਆਏ ਠੀਕ ਆ ਜੇ ਇੱਦਾਂ ਹੋ ਗਿਆ ਤੇ ਅੱਗ ਥੋੜੀ ਤੇਜ਼ ਕਰਦੇ ਹੈ ਜੇ ਹੁਣ ਦੇਖੀ ਘਿਓ ਸਾਰਾ ਖੁਸ਼ਕ ਹੋ ਗਿਆ ਦੇਖੀ ਗੰਢਿਆਂ ਨੇ ਪਾਣੀ ਛੱਡਤਾ ਤੇ ਫਿਰ ਥੋੜੀ ਅੱਗ ਇੱਦਾਂ ਕਰਦੇ ਸਤਾ ਜੀ ਇਹ ਹੁੰਦੀਆਂ ਨੇ ਗੇਮਾਂ ਫਿਰ ਜਾਂਦਾ ਟੇਸਟ ਮਾਂ ਦੇ ਹੱਥ ਚੋਂ ਧੀ ਦੇ ਹੱਥ ਸਾਜੀ ਆਮ ਤੌਰ ਤੇ ਖਾਣਾ ਪਕਾਉਣ ਵਾਲੇ ਨੂੰ ਕੁੱਕ ਕਹਿੰਦੇ ਇਹਨਾਂ ਦੇ ਘਰ ਹਾਂਡੀ ਪਕਾਉਣ ਵਾਲੇ ਨੂੰ ਪਲੰਬਰ ਕਹਿੰਦੇ ਸਾਜੀ ਸਾਰਿਆਂ ਦੇ ਘਰ ਦਾਲ ਪੱਕਦੀ ਹੈ ਵੀ ਪੀ ਤਰੀਕੇ ਨਾਲ ਕਹਿੰਦੇ ਹੋਰ ਨੀ ਹੈਗੇ ਇਹਨਾਂ ਦੇ ਘਰ ਕਹਿੰਦੇ ਲਾ ਲਓ ਲਾ ਲਓ ਬੇਭਾਵ ਆ ਬੇਭਾਵ ਨੋਨੀ ਬਾਦਸ਼ਾਹ ਸਤਾਜੀ ਇੱਕ ਪਾਸੇ ਤੁਸੀਂ ਪੀਆ ਰੱਖ ਲਓ
ਇੱਕ ਪਾਸੇ ਤੁਸੀਂ ਬਿਰਿਆਨੀਆਂ ਰੱਖ ਲਓ, ਲੇਕਿਨ ਕਾਲੇ ਚਨੇ ਭੁਜਵੇਂ ਕੱਢਣੇ ਨਾ, ਹੋਰ ਇਤਿਹਾਸ ਯਾਰ। ਜਿਹੜਾ ਕਹਿੰਦੇ ਨੇ ਕਾਲੇ ਚਨਿਆਂ ਦਾ ਸ਼ੋਰਬਾ ਤੇ ਦੇਸੀ ਮੁਰਗੇ ਚ ਇੱਕੋ ਜਿਹੀ ਤਾਕਤ ਹੁੰਦੀ ਆ, ਇਹ ਗਰੀਬੋ ਕੀ ਮੁਹੱਬਤ ਕਾ ਉਡਾਇਆ ਹੈ ਨਾਗ ਨੇ। ਦੇਸੀ ਮੁਰਗੇ ਚ ਇੱਕੋ ਜਿਹੀ ਤਾਕਤ ਹੁੰਦੀ, ਕਿੱਦਾਂ ਹੋ ਸਕਦਾ? ਤੈਨੂੰ ਇਹਦੀ ਤਰ੍ਹਾਂ ਲੌਜਿਕ ਸਮਝਾ ਪਰੇ ਉਸਤਾਦ ਜੀ, ਉਹਦੇ ਚ ਤਾਕਤ ਹੈਗੀ ਆ ਭਾਜੀ। ਕਾਲੇ ਚਨਿਆਂ ਨੂੰ ਕਹਿੰਦੇ ਸੀ ਪੁਰਾਣੇ ਦੌਰ ਦਾ ਬੱਕਰਾ, ਸੱਚੀ ਮੱਚੀ ਨਾਲੇ ਘੋੜਿਆਂ ਦੀ ਖੁਰਾਕ ਆ ਜਾਣ ਵਾਲੀ। ਉਹਦਾ ਮਹਿਲੋਲ ਜਿਹੜਾ ਉਹ ਸਾਰਾ ਉਹ ਸ਼ੋਰਬੇ ਚ ਆ ਜਾਂਦਾ ਅਸਰ ਪੱਕ ਪੱਕ ਕੇ। ਸਿਆਣੇ ਕਹਿੰਦੇ ਹੁੰਦੇ ਕਿ ਉਹ ਆਪਣਾ ਗੋਸ਼ਤ ਦਾ ਤੇ ਚਨਿਆਂ ਦਾ ਸਾਰਾ ਅਸਰ ਜਿਹੜਾ ਨਾ ਉਹਦੇ ਸ਼ੋਰਬੇ ਚ ਕਨਫਰਮ ਕਿ ਵੀ ਕਾਲੇ ਚਨਿਆਂ ਦਾ ਸ਼ੋਰਬਾ ਤੇ ਦੇਸੀ ਮੁਰਗ ਦੀ ਦੇਸੀ ਮੁਰਗਾ। ਦੇਸੀ ਮੁਰਗਾ ਨਹੀਂ ਲੱਭ ਸਕਦਾ ਅੱਜ ਕੱਲ ਦੇ ਬਰੈਲਰ ਵਿਚਾਰੇ ਕੋਈ ਨਹੀਂ ਖਾਦਾ ਤੇ ਉਹ ਕਾਲੇ ਚਨਿਆਂ ਦਾ ਸ਼ੋਰਬਾ ਵੀ ਉਹਨੂੰ ਉਨੀ ਤਾਕਤ ਮਿਲਦੀ। ਤੁਸੀਂ ਤੁਹਾਡਾ ਜਿੰਨਾ ਮਰਜ਼ੀ ਦਿਮਾਗ ਬੰਦ ਵਾ ਨਜ਼ਲਾ ਹੋਇਆ ਵਾ, ਤੁਸੀਂ ਕਾਲੀ ਮਿਰਚ ਪਾ ਕੇ ਚਨਿਆਂ ਦਾ ਸ਼ੋਰਬਾ ਪੀਣਾ ਵਾ, ਇਸ ਤਰ੍ਹਾਂ ਦਿਮਾਗ ਐਕਟਿਵ ਹੋ ਜਾਏਗਾ। ਅੱਛਾ ਜੀ, ਖੁੱਲ ਜਾਏਗਾ ਫੌਰਨ। ਤੁਹਾਡੇ ਘਰ ਅੱਜ ਵੀ ਉਹ ਦਾਲ ਪੱਕਦੀ ਹੈ, ਰਾਤ ਨੂੰ ਖਾ ਲਈ, ਸਵੇਰੇ ਮੂੰਹ ਧੋ ਕੇ ਉਹਨੇ ਕੰਮ ਤੇ ਚਲੇ ਗਏ। ਹਾਂਡੀ ਦੇ ਵਿੱਚ ਡੋਈ ਤੇ ਹੈ ਹੀ ਨਹੀਂ, ਨਹਾਉਣ ਵਾਲਾ ਡੱਬਾ ਰੱਖਿਆ। ਹਾਂਡੀ ਚ ਨਹਾਉਣ ਵਾਲਾ ਡੱਬਾ ਰੱਖਿਆ ਨਾ, ਉਹਨਾਂ ਨੇ ਕੁੱਤੇ ਪਾ ਲਿਆ, ਉਹਨਾਂ ਨੇ ਭਰਾ ਨੂੰ ਪਾ ਲਿਆ। ਦਾਲ ਦਾ ਨਾਰੇ ਪੂਰਾ ਮਲਿਆ ਸਾਬਣ ਤੇ ਉਹਨੇ ਕਿਹਾ ਪਾਇਆ ਮੈਨੂੰ ਸਾਲਣ ਪਾ ਦੇ, ਆ ਲੈ ਉਹਨੇ ਫਟਾਇਆ ਇੱਕ ਮਿੰਟ ਲੈ ਉਹਨੇ ਕਰ। ਇੰਨੇ ਗਰੀਬ ਆ, ਇੰਨਾ ਘਰ ਨਿਮਕੋ ਵੀ ਛੋਰੇ ਵਾਲੀ ਆਉਂਦੀ। ਜਿੱਦਾਂ ਕਾਲੇ ਚਨਿਆਂ ਦੇ ਸ਼ੋਰਬੇ ਦੇ ਵਿੱਚੋਂ ਥੱਲਿਓ ਨੀ ਭਰੀ, ਉਹ ਥੱਲਿਓ ਨਿਮਕੋ ਆ ਰਹੀ ਹੁੰਦੀ। ਆਹ ਲੈ ਲਈ ਵੀ ਨਿਮਕੋ ਪਾੜ ਦੋ ਯਾਰ। ਲੇਕਿਨ ਤਾਜੀ ਤਾਕਤ ਨਾਲ ਭਰਪੂਰ ਗਜ਼ਾ ਜਿਹੜੀ ਨਾ ਕਾਲੇ ਚਨਿਆਂ ਦੇ। ਹਾਂ ਓਕੇ, ਤਾਜੀ ਆਇਰਨ ਪੂਰਾ ਅੰਦਰ ਦਾ ਨਿਜ਼ਾਮ ਸੈੱਟ ਕਰ ਦਿੰਦੇ ਆ, ਪਤਲੀ ਕਰਕੇ ਪਕਾਉਣੀ ਆ, ਪਤਲੀ ਵਿੱਚ ਪਾਉਣੀ ਕਾਲੀ ਮਿਰਚ, ਐ ਭੁੱਕ ਭੁੱਕ ਗਿਆ ਕਰਨਾ। ਉਹਦੇ ਨਾਲ ਤੁਹਾਡੀ ਨਜ਼ਰ ਬਹੁਤ ਤੇਜ਼ ਹੁੰਦੀ, ਨਜ਼ਰ ਸ਼ਾਰਪ ਹੁੰਦੀ, ਤੁਹਾਡਾ ਡੇਲਾ ਫਾਸਟ ਹੁੰਦਾ, ਡੇਲਾ ਡਾਊਨ ਨਹੀਂ ਹੁੰਦਾ। ਉਹ ਅਕਸਰ ਪੇਸ਼ੈਂਟ ਜਿਹੜੇ ਅੱਖਾਂ ਦਾ ਆਪਰੇਸ਼ਨ ਕਰਾਉਂਦੇ ਉਹਨਾਂ ਨੂੰ ਪਤਲੀ ਦਾਲ ਦੱਸਦੇ ਆ, ਤੇ ਇਸ ਕਿਸਮ ਦੇ ਮੈਂ ਕਹਿੰਦਾ ਕਿ ਤੁਸੀਂ ਉੜਦੀ ਚਿੜੀ ਦੇ ਪਰ ਗਿਣ ਲਓਗੇ ਕੀ ਹਿਸਾਬ ਕਿਤਾਬ। ਓਹੋ, ਅੱਜ ਇੱਕ ਦਿਨ ਟੀਵੀ ਲਾ ਕੇ ਤੇ ਟੀਵੀ ਤੋਂ ਪਾਰ ਵੀ ਵੇਖੀ ਜਾਣ ਡਿਆ ਕਿ ਤੋਂ ਅੱਗੇ ਕੀ ਹੋਣਾ ਮੈਨੂੰ ਸਾਰਾ ਮਸਰਾਂ ਦੀ ਦਾਲ ਖਾ। ਹੋਰ ਕੋਈ ਇਦਾਂ ਦੀਆਂ ਚੀਜ਼ਾਂ ਦੱਸੋ ਮੈਨੂੰ ਕੁਛ ਹੋਰ। ਪਿਆਜ਼, ਆਹਾ, ਇਹ ਤੁਸੀਂ ਦੁਪਹਿਰ ਨੂੰ ਖਾਓਗੇ ਸੋਨਾ ਵਾ, ਸ਼ਾਮ ਨੂੰ ਖਾਓਗੇ ਤੇ ਪਿਆਜ਼ ਹੀ ਆ, ਹੈ ਤੇ ਜੇ ਅੱਧੀ ਰਾਤ ਖਾਓ ਤੇ ਫਿਰ ਮਰਦ ਲਈ ਨਹੀਂ ਸਹੀ ਸਾ ਜੀ, ਫਿਰ ਜ਼ਹਿਰ। ਹਾਂਜੀ ਜ਼ਹਿਰ। ਤਾਂ ਡਾਕਟਰ ਹਜ਼ਰਾਤ ਦੱਸਦੇ ਕਿ ਬਿਹਤਰੀਨ ਤੁਹਾਡੀ ਜਿਹੜੇ ਭੁੱਜੇ ਚਨੇ ਹੁੰਦੇ ਕਾਲੇ, ਬੋਡੀ ਬਿਲਡਰਾਂ ਲਈ ਖੁਰਾਕ ਜਿਹੜੇ ਡੱਬੇ ਏਡੇ ਏਡੇ ਮਹਿੰਗੇ ਆਉਂਦੇ ਨੇ ਨਾ, ਉਹ ਨਿਊਟ੍ਰੀਸ਼ਨ ਵਾਲੇ, ਉਹਦੇ ਨਾਲ ਉਹ ਕਾਲੇ ਚਨੇ ਭੁੱਜੇ, ਮੈਂ ਕਹਿੰਦਾ ਕਿ ਤੂੰ ਘੋੜੇ ਤਰ੍ਹਾਂ ਹੋ ਗਿਆ। ਤੇ ਸਲਾਦ ਰਾਇਤਾ, ਸਲਾਦ ਜਿਹੜਾ ਦੁਪਹਿਰ ਨੂੰ ਉਹ ਸੈਲਡ ਬਣਾ ਕੇ ਖਾਂਦੇ ਕਈ ਲੋਕ, ਇਧਰ ਕੀ ਗਜ਼ਾ ਹੀ ਕੋਈ ਨੀ, ਵੱਡੀ ਗੱਲ ਇਧਰ ਕੀ ਕੋਈ ਗਜ਼ਾ, ਚਕੰਦਰ, ਚਕੰਦਰ, ਖੀਰਾ, ਪਿਆਜ਼, ਇਹ ਤੁਸੀਂ 15 ਦਿਨ ਖਾ ਲਓ, ਤੁਹਾਨੂੰ 15 ਦਿਨ ਹੋ ਜਾਣਗੇ ਖਾਦਨੇ ਨੂੰ। ਹਾਂਜੀ ਲਓ ਜੀ ਨਾਜ਼ਰੀਨ ਸੁਣ ਲਓ, ਹੁਣ ਕੱਲ੍ਹ ਤੋਂ ਭਾਜੀ ਤੁਹਾਡੀ ਗੱਲ ਸੁਣ ਲਓ, ਅਫਤਾਰੀ ਤੁਸੀਂ ਜਿੰਨੀ ਕਰਨੀ ਸੀ ਪੇਟ ਖਰਾਬ ਕਰਨ ਵਾਲੀ, ਚਿਕਨ, ਬਰੈਲਰ, ਕਰੇਲੇ, ਭਿੰਡੀ ਗੋਸ਼ਤ, ਬਿਰਿਆਨੀ, ਚਾਈਨੀਜ਼ ਰਾਈਸ, ਉੱਪਰ ਲੈਗ ਪੀਸ, ਇਹ ਸਾਰੀ ਤੁਹਾਡੀ ਅੱਜ ਤੋਂ ਬੰਦ, ਮੈਨੂੰ ਸਮਝ ਆ ਗਈ ਹੈ। ਕੱਲ੍ਹ ਤੋਂ ਜਿੰਨਵਾਂ ਵੀ ਆ ਰੋਜ਼ਾ ਵਾ, ਕੱਲ੍ਹ ਤੋਂ ਪਹਿਲੀ ਡਿਸ਼ ਹੋਏਗੀ ਕਾਲੇ ਚਨਿਆਂ ਦਾ ਸ਼ੋਰਬਾ ਪਤਲਾ, ਨਾਲ ਰੋਟੀਆਂ ਘਰ ਦੀਆਂ। ਅਗਲੇ ਦਿਨ ਆ ਜਿਹੜੀ ਮੂੰਗੀ ਦੀ ਦਾਲ, ਠੀਕ ਹੈ ਜੀ, ਮੂੰਗੀ ਦੀ ਦਾਲ ਪਤਲੀ ਉੱਤੇ ਕਾਲੀ ਮਿਰਚ ਪਾ ਕੇ ਆ, ਤੁਹਾਡੇ ਡੇਲੇ ਡਾਊਨ, ਸਾਰਾ ਜੀਵਨ ਨਿਜ਼ਾਮ ਤੁਹਾਡਾ, ਹਰ ਚੀਜ਼ ਓਕੇ ਹੋ ਜਾਏਗਾ, ਦੋ ਚੀਜ਼ਾਂ ਹੋ ਗਈਆਂ। ਤੀਸਰੇ ਦਿਨ ਤੁਸੀਂ ਤੀਸਰੇ ਅਫਤਾਰੀ 'ਤੇ ਸਿਰਫ ਸੈਲਡ ਖਾਣਾ, ਚੌਥੀ ਅਫਤਾਰੀ 'ਤੇ ਤੁਸੀਂ ਰੋਜ਼ਾ ਖੋਲ੍ਹਦੇ ਸਿਰਫ ਫੱਕੇ ਮਾਰਨੇ ਨੇ ਭੁੱਜੇ ਚਨਿਆਂ ਨੇ ਬਸ, ਅਤੇ ਪੰਜਵੇਂ ਦਿਨ ਫਿਰ ਕਾਲੇ ਚਨੇ ਔਰ ਪਿਆਜ਼ ਤੁਸੀਂ ਨਾਲ ਖਾਣਾ ਸੈਲਡ, ਇੱਕ ਦਿਨ ਸੈਲਡ।
ਤੁਹਾਡੀ ਸਿਹਤ ਇੰਜ ਦੀ ਮੈਂ ਕਰ ਦੇਣੀ, ਮੈਨੂੰ ਸਮਝ ਆ ਗਈ। ਲਓ ਜੀ ਅਗਲੇ 10 ਰੋਜ਼ੇ ਜਿਹੜੇ ਨੇ ਇਹ ਤੁਹਾਡੇ ਹੁਣ ਡਾਇਟ ਵਾਲੇ ਜਾਣਗੇ, ਉਸ ਤੋਂ ਬਾਅਦ ਫਿਰ 5 ਰੋਜ਼ੇ ਦੁਬਾਰਾ ਫਿਰ ਖੁਰਾਕ, ਆਖਰੀ 5 ਰੋਜ਼ੇ ਜਿਹੜੇ ਈਦ ਦੇ ਕੋਲ ਉਹ ਜਿਹੜੇ ਫਿਰ ਤੁਹਾਡੇ ਫਿਰ ਡਾਇਟ ਵਾਲੇ ਜਾਣਗੇ, ਫਿਰ ਤੁਸੀਂ ਈਦ ਤੋਂ। ਜੀ ਜੀ ਮੇਰੀ ਗੱਲ ਸੁਣੋ, ਇਹ ਡਾਇਟ ਪਲਾਨ ਵਗੈਰਾ ਹੁੰਦੇ ਨੇ ਬਿਮਾਰ, ਜਿਸ ਤਰ੍ਹਾਂ ਤੁਸੀਂ ਸਿਹਤ ਨਹੀਂ ਠੀਕ ਰਹਿੰਦੀ, ਡਾਕਟਰਾਂ ਨੇ ਦੱਸਤਾ ਆਹ ਖਾ ਲਓ। ਮੈਂ ਕਹਿੰਦਾ ਤੁਸੀਂ ਨਾ ਇਸ ਪਾਸੇ ਜਾਓ, ਅਸੀਂ ਯੰਗ ਬਲੱਡ ਦਾ ਨੌਜਵਾਨ ਖੂਨ ਆ ਸਾਡੇ। ਮੈਂ ਵੀ ਕਦੀ ਹੁੰਦਾ ਸਾਂ, ਮੈਂ ਵੀ ਕਦੀ ਹੁੰਦਾ ਸਾਂ, 2-3 ਹਫ਼ਤੇ ਪਹਿਲੇ ਮੈਂ ਫੇਰ ਹੋ ਜਾਣਾ। ਪਹਿਲੇ ਸਭ ਤੋਂ ਕਾਲੇ ਚਨੇ ਦੀ ਗੱਲ ਕਰਦੇ ਆ, ਕੱਲ ਤੋਂ ਕਾਲੇ ਚਨੇ 5-3 ਕਾਲੇ ਚਨੇ ਪਕਾਉਂਦੇ ਆ। ਸਾਰੀ ਗੱਲ ਇਹ ਹੈ ਕਿ ਇਹ ਉਹਨਾਂ ਲਈ ਹੈ ਜਿਹੜੇ ਬੱਕਰਾ ਅਫੋਰਡ ਨਹੀਂ ਕਰ ਸਕਦੇ। ਤੁਸੀਂ ਮਾਸ਼ਾਅੱਲਾ ਸਭ ਹਸੀਅਤ ਹੋ ਤੁਸੀਂ। ਨਹੀਂ ਮੈਨੂੰ ਤੁਹਾਡੀ ਸਿਹਤ ਅਜ਼ੀਜ਼ ਆ, ਉਹ ਦੇਖ ਲਓ ਕੀ ਕਹਿ ਰਿਹਾ। ਨਹੀਂ ਹੈ ਭਾਈ ਜੀ, ਦੇਖੋ ਬੱਕਰਾ ਜਿਹੜਾ ਵਾ ਉਹ ਜਿਹੜਾ ਯੂਰਿਕ ਐਸਿਡ ਵਾਲੇ ਨੂੰ ਮਨਾ ਵਾ, ਠੀਕ ਆ ਨਾ। ਕੋਲੈਸਟ੍ਰੋਲ ਵਾਲੇ ਨੂੰ ਵੀ ਕਿਸੇ ਹੱਦ ਤੱਕ ਮਨਾ ਵਾ ਕਿ ਉਹ ਭੁੰਨਿਆ ਜਾਂਦਾ ਤੇ ਜੇ ਵੋ, ਕਾਲੇ ਚਨੇ ਦੇ ਸ਼ੋਰਬੇ ਚ ਐਸਾ ਹੈ ਕੁਛ ਨੀ। ਉਹ ਤੁਸੀਂ ਕੱਲ ਤੋਂ ਜ਼ੇਨ ਬਣਾਓ ਨਾਲ ਰੋਟੀਆਂ। ਉਹ ਨਹੀਂ ਮੇਰੇ ਤੇ ਤੁਸੀਂ ਲਾਣਤ ਪਾਓ ਵੀ ਮੈਂ ਕਿਹੜੇ ਬਹੁਤ ਪੱਕਾ, ਤੁਹਾਨੂੰ ਹਰ ਸ਼ਾ ਦੇ ਤੀ ਨੋਟਿਸ ਦਿੱਤਾ ਵੀ ਕਾਲੇ ਚਨੇ। ਬਾਈ ਜੀ ਨਾ ਇੰਨਾ ਤੁਸੀਂ ਹੁਣੇ ਆ ਜਿਹੜਾ ਕਿਹਾ ਵਾ ਕਿ ਨੱਕ ਔਰ ਹੈ ਤਬੀਅਤ ਇੰਜ ਫੋਸ਼ ਜਿਹੜਾ, ਉਹ ਮੈਂ ਵੀ ਸੁਣਿਆ ਵੀ ਮੈਂ ਕਿਹੜਾ ਤਜਰਬਾ ਕੀਤਾ ਵਾ। ਹੋ ਸਕਦਾ ਤੂੰ ਸਹੀ ਸੁਣਿਆ, ਆਪਾਂ ਤਜਰਬਾ ਕਰ ਲੈਨੇ ਆ। ਉਹ ਮੇਰਾ ਨਾਂ ਕਿਹੜਾ ਡਾਕਟਰ ਮਿੱਠਾ, ਉਹ ਯਾਰ ਕਰ ਲੈਨੇ ਅੱਜ 7ਵਾਂ ਰੋਜ਼ਾ ਵਾ 10ਵਾਂ ਤੇ ਅਗਲੇ ਇੱਕ ਦਿਨ ਛੱਡ ਗਏ, ਇੱਕ ਦਿਨ 10 ਦਿਨ ਤੁਸੀਂ ਕਾਲੇ ਚਨਿਆਂ ਦਾ ਸ਼ੋਰਬਾ, ਮੈਂ ਤਬਦੀਲੀ ਦੇਖਣੀ ਚਾਹੁੰਦਾ, ਮੈਂ ਵੀ ਤੁਹਾਡੇ ਨਾਲ ਖਾਵਾਂਗਾ। ਉਹ ਪੇਟ ਬਹੁਤ ਦਰਦ ਕਰਦਾ ਵਾ, ਬੰਦ ਪੈ ਜਾਂਦਾ ਵਾ ਕਾਲੇ ਛੋਲਿਆਂ ਦਾ, ਨਾਲੇ ਇਹ ਸੁਬਹਾ ਦੇ ਟਾਈਮ ਕਹੀਦਾ ਵਾ ਸਾਰੀ, ਇਫਤਾਰੀ ਚ ਨਹੀਂ, ਇਫਤਾਰੀ ਚ ਹੋਰ ਚੀਜ਼ਾਂ ਹੁੰਦੀਆਂ। ਅੱਜ ਵੀ ਉਹ ਦਾਲ ਪੱਕਦੀ ਆ, ਸਾਰੀ ਰਾਤ ਖਾ ਲਈ, ਮੁੜ ਕੇ ਸਵੇਰੇ ਸਵੇਰੇ 10 ਦਿਨ ਬਾਅਦ ਛਿਣਕਦੀ ਆ। ਅੱਛਾ ਤੂੰ ਹਲੇ ਉੱਥੇ ਸੋਚੀ ਜਾਂਦਾ, ਤੂੰ ਵੀ ਉਬਾਸ ਹੀ ਆ। ਇੱਕ ਭਰਾ ਦਰਜੀਏ ਦਾ ਕੰਮ ਕਰਦਾ, ਉਹਨੂੰ ਜਿਹੜਾ ਸੂਟ ਦੇ ਕੇ ਜਾਂਦਾ ਦਾਲ ਸੁੱਟ ਕੇ ਸ਼ਲਿੰਗ ਕਰ ਦਿੰਦਾ। ਕਿਲੋ ਦਾਲ ਪਕਾਉਣੀ ਤੁਸੀਂ, ਠੀਕ ਹੈ, ਇੱਕ ਟਾਈਮ ਰੋਟੀ ਖਾ ਲੈਣੀ, ਬਾਕੀ ਨਾ ਗਰਾਰੇ ਕਰ ਲੈਣੇ। ਇਹਨਾਂ ਦੇ ਰਿਸ਼ਤੇਦਾਰ ਨੂੰ ਪਾਣੀ ਦੀ ਕਮੀ ਹੈਗੀ, ਉਹ ਇਹਨਾਂ ਘਰ ਰਹਿਣ ਆ ਗਏ, ਉਹ ਠੀਕ ਹੋ ਗਿਆ। ਦਾਲ ਡ੍ਰਿਪਾਂ ਲੱਗੀਆਂ ਨੇ ਦਾਲ ਵਾਲੀਆਂ, ਹਸਪਤਾਲ ਪਿਆ ਉੱਥੇ ਦਾਲ ਵਾਲੀ ਡ੍ਰਿਪ ਲੱਗੀ, ਯਕੀਨ ਕਰ। ਉਸਤਾਦ ਜੀ ਇਹਨਾਂ ਨੇ ਦਾਲ ਪਕਾਈ, ਇੱਕ ਪ੍ਰਾਹੁਣਾ ਇਹਨਾਂ ਦੇ ਘਰ ਆਇਆ, ਕਹਿੰਦਾ ਕਿਸੇ ਜੇਲ੍ਹ ਦਾ ਪੈਪ ਲੱਗਾ। ਨਹੀਂ ਉਸਤਾਦ ਜੀ, ਇਹ ਤਾਂ ਹਸਪਤਾਲ ਜਾਵੇ ਡਾਕਟਰ ਨੂੰ, ਇਹ ਤਾਂ ਮਹੱਲੇ ਦੇ ਡਾਕਟਰ ਨੂੰ ਪਤਾ ਕਿ ਇਹਨਾਂ 'ਚ ਕੀ ਪਹਿਰਾ, ਇਹਨਾਂ ਦੀਆਂ ਜਿਸਮਾਂ ਦੇ ਉੱਤੇ ਦਾਲਾਂ ਦਾ ਪਹਿਰਾ ਵਾ, ਔਰ ਪਤਲੀ ਪਤਲੀ ਬਿਲਕੁਲ ਪਤਲੀ। ਉਸਤਾਦ ਜੀ ਡਾਕਟਰ ਯਕੀਨ ਕਰ, ਡਾਕਟਰ ਇੰਨੇ ਕਰਕੇ ਟੀਕਾ ਨਹੀਂ ਭਰਦੇ, ਇੰਜ ਤੋੜਦੇ ਤੋੜ ਕੇ ਇੰਜ ਕਰਕੇ ਭਰਦੇ ਹਨ। ਡਾਕਟਰ ਭਾਅ ਜੀ ਨੇ ਅੱਧਾ ਟੀਕਾ ਦਵਾਈ ਦਾ ਭਰਦਾ, ਅੱਧਾ ਜਿਹੜਾ ਕਿਲੋ ਦਾਲ ਵਾਲਾ ਪੈਕਟ ਉਹਨੂੰ ਪਕਾ ਕੇ ਦਿੰਦਾ। ਨੱਸ ਕੇ ਜਾ ਉੱਥੋਂ ਨਾ, ਮੂੰਗੀ ਉਮਾਈ ਸੀਨ ਦਾ ਟੀਕਾ। ਕਦੀ ਜ਼ਿੰਦਗੀ ਘੋੜਾ ਨੀ ਪਾਲਿਆ। ਆਹ ਸਹੀ ਗੱਲ, ਇਹਨਾਂ ਨੇ ਗੱਲਾਂ ਮਾਫੀ ਦੇਵੇ। ਅੱਛਾ ਲੋਕੀ ਤੇ ਕਹਿੰਦੇ ਨਾ, ਇੱਕ ਮਿੰਟ, ਕਿ ਘਰ ਦੇ ਵਿੱਚ ਕੋਈ ਬੰਦਾ ਤੁਸੀਂ ਗੱਲ ਕਰ ਰਹੇ ਹੋ ਨਾ, ਤੇ ਤੁਹਾਡੇ ਮੂੰਹ ਚ ਬੁਰਕੀ ਆ ਤੇ ਕਿਸੇ ਨੇ ਬੁਲਾ ਦਿੱਤਾ, ਤੇ ਹੁਣ ਤੁਸੀਂ ਫੌਰਨ ਬੋਲਣਾ ਵਾ, ਤੇ ਤੁਸੀਂ ਬੁਰਕੀ ਮੂੰਹ ਚ ਪਾ ਕੇ ਕਹਿੰਦੇ ਯਾਰ ਠਹਿਰ ਜਾ, ਏਦਾਂ ਹੀ ਨੰਘਾਦੇ ਫੌਰਨ ਤੁਸੀਂ, ਠੀਕ ਹੈ। ਇਹਨਾਂ ਦੇ ਘਰ ਜਦੋਂ ਕੋਈ ਰੋਟੀ ਖਾਂਦਾ ਹੋਵੇ ਨਾ, ਤੇ ਇੱਡੀ ਪਤਲੀ ਦਾਲ ਹੁੰਦੀ ਹੈ, ਦਾਲ ਮੂੰਹ ਚ ਪਾਉਂਦੇ ਨੇ ਤੇ ਬੰਦਾ ਕਹਿੰਦਾ ਭਾਜੀ ਆ ਉਹਦੇ ਹਾਂ ਭਾਜੀ, ਯਕੀਨ ਕਰ। ਇਹਨੇ ਘਰ ਪ੍ਰਾਹੁਣੇ ਆ ਨਾਲ ਬਿਸਕੁਟ ਪਏ ਤੇ ਨਾਲ ਚਾਹ, ਉਹ ਚਾਹ ਕੇ ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਨੀ, ਕੋਈ ਨੀ, ਅਸੀਂ ਕਰਨ ਹੀ ਦੇ ਆ ਕੋਈ ਗੱਲ। ਭੁੱਖ ਲੱਗੀ ਕੋਈ ਸਾਹਮਣੇ ਸ਼ਾਇ, ਕਹਿੰਦਾ ਉਹ ਮੂੰਹ ਚ ਦਾਲ ਆ ਗਈ, ਮੂੰਹ ਚ ਪਾਣੀ ਆ ਗਿਆ। ਬਾਦਸ਼ਾਹ ਤੂੰ ਡਾਉਣ ਡਿਆ ਮਖੌਲ, ਸੀਰੀਅਸਲੀ ਮੈਂ ਤੁਹਾਨੂੰ ਹੁਣ ਦੱਸਤਾ ਜੀ, ਕਾਲੇ ਚਨੇ ਪ੍ਰੋਪਰ ਦੀ ਪਕਾ ਲੈਣੇ, ਹਰ ਚੀਜ਼ ਅਨਲਿਮਿਟਿਡ ਜਿਹੜੀ ਨੁਕਸਾਨ ਦੇ। ਨਹੀਂ ਨਹੀਂ ਨਹੀਂ, 7-8 ਵਾਰੀ ਤੇ ਬਣਾ, ਰਮਜ਼ਾਨ ਚ ਚੁਸਤ ਹੋਵੋ ਤੁਸੀਂ ਅੱਗੇ ਬੜਾ ਜੀ। ਬੇਟਾ ਮੈਂ ਧਨੀਆ ਪਾ ਕੇ ਕਾਲੇ ਚਨੇ 5-10 ਕਿਲੋ, 10 ਕਿਲੋ ਬਹੁਤ ਆ, 10 ਕਿਲੋ ਕਾਲੇ ਚਨੇ ਮੇਰੀ ਪੈਰੀ ਲਾ ਲਓ, ਪੀ ਲਵੋ ਇੱਥੇ।
ठीक बस बस लॉक करो इन्हू ताकत वाली चीज 10 किलो पकाउन लगे मेडिसिन भी होवे तां तुहानूं 3 टाइम डॉक्टर दसदा ते तुसीं कम अज कम चलो 3 वारी कर लो 3 टाइम 3 वारी 3 दिन लगातार कर लो लगातार 3 दिन काले चने दा शोरबा भी मैनूं तुहाडी सेहत अजीज आ भाजी मैं नहीं मिलूं तुसीं जो मर्जी ए बच्चे कहिंदे हुंदे मैं दवाई नहीं पीनी मैं सिरप नहीं पीना लेकिन उहनां दी सेहत असर नाल पिआउणा पैंदा उस्ताद जी काले चने मैं सेहत पकाने ने थोड़े पैसे लगने नहीं पकाने अज दसवां रोजा भिंडी गोश्त तो कम शुरू होया करेले गोश्त चाइनीज राइस इथो चलते चलते हूं किधर हूँ देखो दसवां नहीं पता नहीं किनवा इन्ना की है पहले दिन जिदा का अवतारी आ रही है सही दसना सुठो माड़ो मतलब लग्जरी और माहौल पूरा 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 स्वाद माशाल्लाह आ रही है ना 8-10 दिन कर ली हूँ मेदे नूं सुकून देना हैवी अवतारी की थी तुसी चिकन पीस लैग पीस चावल भिंडी गोश्त करेले कैसे सी कल दस आई लून पा के सवेरे दाल ना कर रहे सारे ਬਾਹਰਾਂ ਤੁਸੀਂ ਜੋ ਵੀ ਉਸਤਾਦ ਜੀ ਮੈਨੂੰ ਅਸੀਂ ਮਾੜੇ ਬੰਦੇ ਗਰੀਬ ਬੰਦੇ ਸਾਨੂੰ ਤੁਸੀਂ ਚਣੇ ਚੁਣੇ ਰਹਿਣ ਦਿਓ ਐਵੇਂ ਸਾਨੂੰ ਬਿਮਾਰ ਹੀ ਰਹਿਣ ਦਿਓ ਤੁਸੀਂ ਮੁਰਗਾ ਜੀ ਹੋਰ ਰੂਟੀਨ ਨਾ ਤੋੜਿਓ ਕਰੇਲੇ ਗੋਸ਼ਤ ਵਾਲੀ ਜੇਬ ਇਹ ਰੂਟੀਨ ਹੀ ਖਰਾਬ ਕਰ ਬਿਮਾਰ ਕਰ ਲਾ ਤੁਹਾਨੂੰ ਮੈਂ ਹੋਣ ਦਿਓ ਕੋਈ ਨਹੀਂ ਕੋਈ ਮਸਲਾ ਨਹੀਂ ਜੇ ਉਸਤਾਦ ਜੀ ਬਿਮਾਰ ਹੋ ਜਾਣਗੇ ਫਿਰ ਚਨੇ ਨਾਲ ਸੈੱਟ ਕਰ ਦਿਓ ਨਹੀਂ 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 ਮੈਂ ਇਸ ਤੋਂ ਪਹਿਲੇ ਤੁਹਾਨੂੰ ਸੈੱਟ ਕਰ ਦੇਣਾ ਇੰਨੀ ਦਾਲ ਦਿਮਾਗ ਚ ਇੱਕ ਪਾਰਕ ਖੁਸ਼ਕ ਪਾਰਕ ਵੇਖ ਕੇ ਕਹਿੰਦਾ ਦਾਲ ਲੱਗਣ ਵਾਲੀ ਹੈ शुगल करने चाहिए गल कर भुजे चने खान कह सकते खा लांगे थोड़ा नहीं मैं तुम दसदा ਇੱਦਾਂ ਕਰਦੇ ਆ 3 ਦਿਨ ਕਾਲੇ ਚਨੇ ਠੀਕ ਹੈ ਜੀ 3 ਦਿਨ ਕਾਲੇ ਚਨੇ ਲਗਾਤਾਰ ਕਾਲੇ ਚਨਿਆਂ ਦਾ ਸ਼ੋਰਬਾ ਪਤਲਾ 3 ਦਿਨਾਂ ਤੋਂ ਬਾਅਦ ਅਗਲੇ 3 ਦਿਨ ਮੂੰਗੀ ਦੀ ਦਾਲ ਪਤਲੀ ਕਰਕੇ ਡਾਕਟਰ ਕਹਿੰਦੇ ਨੇ ਕਾਲੀ ਮਿਰਚ ਪਾ ਕੇ ਕੀ ਉਸਤਾਦ ਜੀ ਛੱਡ ਦਿਓ ਉਹ ਠਹਿਰ ਜਾ ਉਸ ਤੋਂ ਅਗਲੇ ਦਿਨ 3 ਦਿਨ ਤੋਂ ਬਾਅਦ ਅਗਲੇ 3 ਰੋਜ਼ੇ ਜਿਹੜੇ ਨੇ ਉਹ ਤੁਸੀਂ ਸਿਰਫ ਸਲਾਦ ਖਾਣਾ ਸੈਲਡ ਰੋਜ਼ੇ ਤੋਂ ਬਾਅਦ ਸੈਲਡ ਖਾਣਾ ਉਸ ਤੋਂ 3 ਦਿਨ ਬਾਅਦ ਤੁਸੀਂ ਸਿਰਫ ਜਨਾਬ ਜੀ ਉਹ ਜਿਹੜਾ ਜਿਹੜੇ ਕਾਲੇ ਚਨੇ ਤੋਂ ਕਿਹਾ ਫੱਕੇ ਭੁੱਜੇ ਛੋਲੇ ਤੁਸੀਂ ਰੋਜ਼ਾ ਖੋਲਦੇ ਪਾਣੀ ਪੀਣਾ ਭੁੱਜੇ ਚਨੇ ਖਾਣੇ ਸ਼ੁਰੂ ਕਰ ਦੇਣੇ ਇਫਤਾਰੀ ਟਾਈਮ ਉਸਤਾਦ ਜੀ ਨਹੀਂ ਇਹ ਰੂਟੀਨ ਬਣ ਗਈ ਤੁਹਾਡੀ ਨਹੀਂ ਬਣ ਗਈ ਉਸਤਾਦ ਜੀ ਦੇਖੋ ਮੁੰਡੇ ਕੰਮ ਤੇ ਆਉਂਦੇ ਨੇ ਸ਼ਾਮ ਨੂੰ ਅੱਛਾ ਅਫਤਾਰ ਉਹਨਾਂ ਨੂੰ ਹੋਣਾ ਚਾਹੀਦਾ ਕਿ ਹਾਂਜੀ ਸਹੀ ਗੱਲ ਹੈ ਆਪਾਂ ਰੋਜ਼ੇ ਤੋਂ ਬਾਅਦ ਦਾਲਾਂ ਲਾ ਜਾਾਂਗੇ ਅਸੀਂ ਤੁਹਾਡੀ ਕਿਹੜੇ ਜਾਨ ਛੱਡ ਚੱਲੇ ਆਹੋ ਖਾ ਲਾਂਗੇ ਦਾਲਾਂ ਵੀ ਹੁਣ ਜਿਹੜੇ ਟਾਈਮ ਨਾਲ ਆ ਰਹੇ ਨੇ ਇਹਨਾਂ ਦੀ ਮੈਂ ਲੁੱਗੀ ਪਵਾ ਦੇਣਾ ਕਿਤੇ ਛੱਡੋ ਬੱਚਿਆਂ ਤੇ ਉਹ ਜਿਹੜੀ ਇੰਨੇ ਫਾਇਦੇ ਨੇ ਉਸਤਾਦ ਜੀ ਪੁਰ ਕਰਾ ਦਿਓ ਉਹ ਮੂੰਗੀ ਦੇ ਦਾਲ ਪਤਲੀ ਕਰਕੇ ਜਿਹੜੇ ਫਾਇਦੇ ਨੇ ਕਿ ਚੌਕਸ ਤੇ ਨਜ਼ਰ ਤੇਜ਼ ਉਹ ਅਸੀਂ ਇੱਥੇ ਤੇ ਕਾਲੇ ਚਨਿਆਂ ਦੇ ਸ਼ੋਰਬੇ ਦੇ ਨਾਲ ਜਿਹੜਾ ਤੁਹਾਡਾ ਦਿਮਾਗ ਖੁੱਲਣਾ ਤੁਹਾਡੀ ਚੁਸਤੀ ਆਉਣੀ ਤੁਹਾਡਾ ਦੇਸੀ ਮੁਰਗ ਦੇਸੀ ਗਲਤ ਕਿਹਾ ਸਿਆਣਿਆਂ ਨੇ ਦੇਸੀ ਮੁਰਗੇ ਦਾ ਸ਼ੋਰਬਾ ਤੇ ਕਾਲੇ ਚਨੇ ਗਲਤ ਕਿਹਾ ਉਹ ਸਿਆਣੇ ਦੀ ਹਰ ਗੱਲ ਨਹੀਂ ਮੰਨ ਲਈ ਦੀ ਹੁੰਦੀ ਹੁਣ ਸਿਆਣੇ ਤੇ ਇਹ ਵੀ ਕਹਿੰਦੇ ਤੁਹਾਨੂੰ ਕੁੱਤਾ ਪਵੇ ਬਹਿਓ ਕੁੱਤਾ ਤੁਹਾਡੇ ਬਰਾਬਰ ਬਹਿੰਦਾ ਕੰਨ ਲਾ ਲੈਂਦਾ ਹੋ ਸਕਦਾ ਉਹ ਸਿਆਣਾ ਨਾ ਸਹੀ ਹੋਵੇ ਇਹ ਸਿਆਣਾ ਸਹੀ ਹੋਵੇ ਕਾਲੇ ਚਨੇ ਹਕੀਮ ਕਹਿੰਦੇ ਨੇ ਡਾਕਟਰ ਕਹਿੰਦੇ ਕਾਲੇ ਚਨਿਆਂ ਦਾ ਸ਼ੋਰਬਾ ਤੇ ਦੇਸੀ ਮੁਰਗੇ ਚ ਇੱਕੋ ਜਿੰਨੀ ਜਾਨ ਆ ਤੇ ਦੇਸੀ ਮੁਰਗਾ ਕਿੱਥੋਂ ਲੱਭੀਏ ਕਿੱਥੋਂ ਪਕਾਈਏ ਦੇਸੀ ਮਿਲਦਾ ਘਾਟਾ ਕਾਲੇ ਚਨੇ ਇੱਥੋਂ ਮੈਂ
ਤੋੜਾ ਸਟਾਉਣਾ ਸਵੇਰੇ 100 ਕਿਲੋ ਵਾਲਾ। ਮੈਨੂੰ ਕਹਿੰਦੇ ਦੱਸਿਆ ਵੀ ਕਾਲੇ ਚੋਣਿਆਂ ਦਾ ਸ਼ੋਰ ਬੋਰ ਵਿੱਚ ਇੰਨਾ ਪਟਾਕਾ ਪੈਣ ਦਿਓ ਸਾਨੂੰ ਸ਼ੂ ਪੰਦਰ ਹੋਣ ਦਿਓ ਕੋਈ ਰੌਲਾ ਨੀ ਤੁਸੀਂ ਜਾਓ ਥੋੜੀ ਜਿਹੀ ਰੁਟੀਨ ਉਤੋਂ ਨਾ ਹਟੋ ਮਹੀਨਾ ਹੀ ਖਾਣਾ ਉਸਤਾਦ ਜੀ ਮਹੀਨਾ ਮਹੀਨੇ ਤੋਂ ਬਾਅਦ 3 ਮਹੀਨੇ ਛੁੱਟੀਆਂ ਕਰਨੀਆਂ ਪੈਣੀਆਂ ਕਿਉਂ ਮੈਨੂੰ ਤਾਂ ਸਮਝ ਹੀ ਹੋਣਾ ਹੀ ਹੈ ਕਿ ਜੋ ਤੁਸੀਂ ਮੁਰਗ ਮਸੱਲਮ ਰੋਜ਼ ਖਾ ਰਹੇ ਤੁਹਾਡੀ ਤੇ ਸਿਹਤ ਬੇੜਾ ਗਰਕ ਕਰਨੇ ਆ ਮੈਂ ਆਪ ਅੱਖਾਂ ਵੇਖ ਤੇਰੀਆਂ ਤੇਰੇ ਇੰਜ ਹੋ ਗਿਆ ਇੰਜ ਹੋ ਗਿਆ ਤੂੰ ਨਾਲ ਇੱਕ 10 ਕਿਲੋ ਜਾਂ 15 ਕਿਲੋ ਮੂੰਗੀ ਦੀ ਦਾਲ ਪਤਲੇ ਛੋਰੇ ਉੱਤੇ ਕਾਲੀ ਮਿਰਚ ਪਪੀਸੀ ਮੰਗਾ ਉਸ ਤੋਂ ਬਾਅਦ ਪਿਆਜ਼ ਸਟਾ 10 ਕਿਲੋ ਉਸ ਤੋਂ ਬਾਅਦ ਭੁੱਜੇ ਚਨੇ ਮੰਗਾ ਲਾ 10 ਕਿਲੋ ਭੁੱਜੇ ਚਨੇ ਮੰਗਾ ਪੂਰੀ ਅਫਤਾਰੀ ਅੱਗੋਂ ਜਿਹੜੀ ਨਾ ਉਹ 3-3 ਦਿਨ ਦੇ ਵਿੱਚ ਇਹਨਾਂ ਦਾ ਨਹੀਂ ਜੀ ਜੀ ਯਕੀਨ ਕਰੋ ਸਜਾਜਾ ਨਹੀਂ ਮੱਛ ਜੇਲ ਦੇ ਸੁਪਰੀਟੈਂਡ ਲੱਗੇ ਕੈਸੀ ਖੁਰਾਕ ਦੱਸ ਰਹੇ ਹੋ ਸਾਨੂੰ ਮੱਛ ਜੇਲ ਮੁਝੇ ਨਹੀਂ ਕਿਉਂਕਿ ਇਹ ਹੈ ਸਿਹਤ ਦਾ ਮਾਮਲਾ ਹਾਂਜੀ ਮੈਨੂੰ ਮਨਜ਼ੂਰ ਆ ਪਾਇਆ ਇਹਨਾਂ ਦੋਵਾਂ ਨੂੰ ਪੁੱਛ ਹਾਂਜੀ ਤੈਨੂੰ ਤੇ ਮਨਜ਼ੂਰ ਹੋਣਾ ਹੀ ਆ ਇਹ ਚੀਜ਼ਾਂ ਕਾਫਜ਼ ਆ ਤੇਰੇ ਮੇਟੇ ਤੇ ਤੇਰੇ ਮੇਟੇ ਨੂੰ ਬੋਟੀ ਦਾ ਪਤਾ ਨਹੀਂ ਚੀ ਬੋਟੀ ਕੀ ਹੁੰਦੀ ਆ ਤੁਸੀਂ ਵੀ ਐਡੀ ਪਤਲੀ ਦਾਲ ਖਾਣੇ ਸਵੇਰੇ ਉਹਨਾਂ ਫਰਸ਼ ਧੋ ਲੈਣੇ ਰਾਤ ਨੂੰ ਕਹਿੰਦੇ ਉਹਦੇ ਟੰਗ ਲਾ ਦੇ ਡੱਕ ਉਧਰ ਭਰ ਭਰ ਖਾਈ ਵੀ ਜਾਵਾਂਗੇ ਬਸ ਬਾਰਾਂ ਜੋ ਵੀ ਆ ਹੋ ਗਿਆ ਲੈਫਟ ਆ ਗਿਆ ਆ ਚਣੇ ਨਹੀਂ ਲਾਉਣੀ ਚਨੇ ਹੀ ਆਉਣੇ ਆ ਔਰ ਚਨੇ ਹੀ ਪੱਕਣੇ ਆ ਔਰ ਪੁੱਜੇ ਚਨੇ ਨਾ ਮੈਂ ਤਾਂ ਰੋਗਾ ਖਲਵਾਉਣਾ ਨਹੀਂ ਸਵੇਰ ਦਾ ਮੂੰਹ ਤੇਰਾ ਮੈਂ ਗਾਇਬ ਕਰ ਦੇਣਾ ਪੁੱਤਰ ਇਹ ਨੈਨਕਸ਼ ਵੇਖ ਹੈ ਚਨੇ ਖਾਣ ਵਾਲੇ ਬਿਰਿਆਨੀਆਂ ਖਾਣ ਵਾਲੇ ਘਰ ਦੇ ਵਿੱਚ ਇਹ ਲੋਕ ਹੁਕਮਰਾਨੀ ਕਰਨ ਵਾਲੇ ਇੱਥੇ ਛੋਲੇ ਖਾਣ ਦੇ ਦੇਖ ਉਸਤਾਦ ਜੀ ਤੁਸੀਂ ਯਾਰ ਹਲੇ ਮੈਂ ਤੁਹਾਨੂੰ ਖਵਾਏ ਨਹੀਂ ਤੁਸੀਂ ਕਿੱਡੇ ਸਾਨ ਫਰਮੋਸ਼ ਹੋ ਉਸਤਾਦ ਜੀ ਜੋ ਤੁਸੀਂ ਸਾਨੂੰ ਖਵਾਤਾ ਸੀ ਉਹ ਮੈਂ ਤੁਹਾਡੀ ਸਿਹਤ ਤੁਸੀਂ ਪੈਸੇ ਦੇਖ ਰਹੇ ਹੋ ਸਸਤੀ ਕਿਉਂ ਦਾਲ ਕਿੱਥੇ ਸਸਤੀ ਮੈਨੂੰ ਦੱਸ ਕਾਲੇ ਚਨੇ ਕਿਹੜੇ ਸਸਤੇ ਨੇ ਸਸਤੇ ਨਹੀਂ 600 ਰੁਪਏ ਕਿਲੋ ਮੁਰਗਾ ਵਾ 800 ਰੁਪਏ ਕਿਲੋ ਕਾਲੇ ਚਨੇ ਤੁਸੀਂ ਕਿਸ ਹਿਸਾਬ ਨਾਲ ਕਹੀ ਜਾਂਦੇ ਹੋ ਤੁਸੀਂ ਮੇਰੇ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ ਚਾਹੇ ਨਹੀਂ ਪੀਂਦੇ ਅਸੀਂ 4-5 ਦਿਨ ਲਗਾਤਾਰ ਤੁਹਾਨੂੰ ਬੁਲਾ ਰਹੇ ਹਾਂ ਤੁਸੀਂ ਚੀਨੀ ਬੰਦ ਮੈਂ ਚੀਨੀ ਨਹੀਂ ਪੀ ਰਿਹਾ ਨਹੀਂ ਇਸ ਤਰ੍ਹਾਂ ਤੁਸੀਂ ਲੱਗ ਜਾਓਗੇ ਹੁਣ ਤੁਸੀਂ ਰੋਜ਼ੇ ਸ਼ੁਰੂ ਹੋਏ ਨੇ ਇੱਥੇ ਤੱਕ ਸਾਨੂੰ ਖੁਸ਼ਖਬਰੀ 3-3 ਦਿਨ ਕਹਿ ਰਿਹਾ ਨਾ ਸਿਹਤ ਵਾਸਤੇ ਇੱਥੋਂ ਓਏ ਮੇਰੀ ਗੱਲ ਸੁਣੋ ਤੁਹਾਡੀ ਤਬੀਅਤ ਖਰਾਬ ਹੋਵੇ ਤੁਸੀਂ ਡਾਕਟਰ ਕੋਲ ਜਾਂਦੇ ਡਾਕਟਰ ਕਹਿੰਦਾ ਤੇਰੇ ਵਾਸਤੇ ਰੋਟੀ ਜ਼ਹਿਰ ਆ ਤੇ ਤੁਸੀਂ ਕੀ ਹੌਲੀ ਹੌਲੀ ਛੱਡੋਗੇ ਦੇਸੀ ਮੁਰਗਿਆ ਤੇ ਕਾਲੇ ਚਨਿਆਂ ਦਾ ਸ਼ੋਰਬਾ ਇੱਕ ਬਰਾਬਰ ਹੁੰਦਾ ਵਾ ਇਹ ਰੋਜ਼ੇ ਦਾ ਸਵਾਬ ਤੁਹਾਨੂੰ ਜਾਣਾ ਜਿਹੜੀ ਤੁਸੀਂ ਉਫਤਾਰੀ ਕਰਾਉਂਦੇ ਆ ਇਹ ਕਿਤੇ ਸਾਨੂੰ ਇਹਨਾਂ ਅਸੀਂ ਸਵਾਬ ਕਿਤੇ ਬਾਹਰ ਹੀ ਛੱਡ ਆਈਏ ਬਾਹਰੋਂ ਕਿਤੇ ਨਾਟਕ ਖਾ ਕੇ ਆ ਕੇ ਬਾਅਦ ਉੱਥੇ ਖਾਈਏ ਇੱਧਰ ਉਹ ਮਿੱਠੇ ਲੱਗਦਾ ਇੱਕ ਕੈਂਪ ਉੱਥੇ ਕਰਾਉਂਦੇ ਮੁਕਤ ਉਫਤਾਰੀ ਮੈਂ ਜਾਣ ਨਹੀਂ ਦੇਣਾ ਬੇਟੇ ਇੱਥੇ ਪਤਲੀ ਮੂੰਗੀ ਦੀ ਦਾਲ ਕਾਲੀ ਮਿਰਚ ਪਾ ਕੇ ਨਜ਼ਰ ਤੇਜ਼ ਹਾਂਜੀ ਦੇਲੇ ਚੌਕਸ ਇਹ ਕਿਹਨੇ ਕਿਹਾ ਤੁਹਾਨੂੰ ਉਸਤਾਦ ਜੀ ਲੋਕਾਂ ਘਰ ਪੱਕਦੇ ਨਾ ਦਾਲ ਚੰਮੇ ਨਾਲ ਚੈੱਕ ਕਰਦੇ ਬਹੁਤ ਅੱਛੀ ਇਹ ਨਾ ਘਰ ਪੱਕਦੀ ਚੰਗੀ ਬਣੀ ਯਾਰ ਕੀ ਚੰਗੀ ਬਣੀ ਯਾਰ ਇਹਨਾਂ ਦੀ ਦਾਲ ਨਾਲ ਸਟਰਾ ਮਿਲਦੇ ਆ ਹੰਗਾਲ ਕੇ ਧੋ ਕੇ ਉਹਦੇ ਚ ਦਾਲ ਪਾ ਕੇ ਸਟਰਾ ਲਾ ਕੇ ਸਾਨੂੰ ਅਫਤਾਰੀ ਕਰਨ ਪੱਜੀ ਅਫਤਾਰੀ ਕਰਨ ਮੂਵੀ ਬੋਤਲ ਬਾਹਰ ਚਨੇ ਚੁਣੇ ਨੂੰ ਹੱਥ ਚੁੱਕ ਲਓ ਤੁਹਾਡੀ ਮਿਹਰਬਾਨੀ ਇਹ ਰਮਜ਼ਾਨ ਤੋਂ ਬਾਅਦ ਖਾ ਲਾਂਗੇ ਕਿਤੇ ਫਸਲ ਮੁੱਕ ਜਿਹੜੀ ਆ ਬੰਬ ਵੱਜਣਾ ਇੱਥੇ ਨਹੀਂ ਨਹੀਂ ਅੱਜ ਹੀ ਆਣੇ ਅੱਜ ਹੀ ਮੈਂ ਲਿਆਉਣਾ ਸਮਾਨ ਸਾਰਾ ਓਏ ਤੋੜਾ ਤੋੜਾ ਲੈ ਕੇ ਆਉਣਾ ਕਾਲੇ ਚਨੇ ਸਹੀ ਏਦਾਂ ਜਿੰਨੀ ਦੇਰ ਤੱਕ ਕਾਲੇ ਚਨੇ ਸਾਰੇ ਮੁੱਕਣ ਇਹਨਾਂ ਦੀ ਜਾਨ ਨਹੀਂ ਛੱਡਣੀ ਤੈਨੂੰ ਕਿਤੇ ਪੀਰਾਂ ਦੱਸਿਆ ਵੀ ਕਾਲੇ ਚਨੇ ਗੱਲ ਸੁਣ ਨਾਲੇ ਅਫਤਾਰੀ ਤੋਂ 10 ਮਿੰਟ ਪਹਿਲੇ ਉਸਤਾਦ ਜੀ ਲਾਗ ਲਾ ਦੇਣੇ ਕੋਈ ਵੀ ਬੰਦਾ ਬਾਹਰ ਨਾ ਜਾਵੇ ਮੈਂ ਸਾਰੇ ਕੁੰਡੇ ਘੁਮਾ ਕੇ ਉਹਨਾਂ ਦੇ ਤਾਲੇ ਲਾ ਦੇਣੇ ਮੇਨ ਗੇਟ ਨੂੰ ਵੀ ਦੇ ਮਿੱਠੇ ਤੇ 10 ਮਿੰਟ ਪਹਿਲੇ ਕੱਟ ਵੱਟ ਵੀ ਕਰਿਆ ਕਰਦਾ ਕੁਛ ਐ ਬਣਾਇਆ ਵੀ ਕਰ ਤੂੰ ਹਿਸਾਬ ਲਾ ਕਿ ਤੂੰ ਰੋਜ਼ਾ ਰੱਖਿਆ ਰੋਜ਼ੇ ਤੋਂ ਫੌਰਨ ਬਾਅਦ ਘੋੜਿਆਂ ਦੀ ਖੁਰਾਕ ਆ ਭੁੱਜੇ ਛੋਲੇ ਉਹਦੇ ਤੋਂ ਫੱਕੇ ਮਾਰੇ ਤੇਰੀ ਬੋਡੀ ਚ ਕੀ ਐਨਰਜੀ ਜਾਏਗੀ ਹਿਸਾਬ ਨਾਲ ਖਾਲੀ ਦੇ ਦਿਓ ਵੀ ਘੋੜਿਆਂ ਦੀ ਖੁਰਾਕ ਖਾ ਕੇ ਕਰਦਾ ਫਿਰ ਨਹੀਂ ਸਤਾਜ ਤੁਸੀਂ ਮਾਫੀ ਦਿਓ ਸਾਨੂੰ ਬੰਦਿਆਂ ਲਈ ਖੁਰਾਕ ਖਵਾ ਦਿਓ ਅਸੀਂ ਘੋੜੇ ਨਹੀਂ ਖਾਣੇ ਦੇਸੀ ਮੁਰਗੇ ਦੇ ਕਾਲੇ ਜਖਣੇ ਕਾਲੇ ਜਖਣੇ ਕਾਲੇ ਮੁਰਗੇ ਦੇ ਦੇਸੀ ਚਨੇ ਦੇਸੀ ਮੁਰਗੇ ਦੇ ਕਾਲੇ ਚਨੇ ਨਹੀਂ ਸਿਰਫ ਚਨਿਆਂ ਦਾ ਸ਼ੋਰਾ ਕਾਲੇ ਚਨਿਆਂ ਦਾ ਸ਼ੋਰਬਾ ਤੇ ਦੇਸੀ ਮੁਰਗ ਇੱਕ ਜਿੰਨੀ ਤਾਕਤ ਹੁੰਦੀ ਹਾਂ ਇਹ ਕਿਤੇ ਹੋਰ ਗੱਲਾਂ ਸੀਗੀਆਂ ਪੁਰਾਣੇ ਵਕਤਾਂ ਦੀਆਂ ਹੁਣ ਨਹੀਂ ਉਹ ਗੱਲਾਂ ਚੱਲਣੀਆਂ ਨਹੀਂ ਨਹੀਂ ਇਹ 15 ਮਿੰਟ ਪਹਿਲੇ ਦੀਆਂ ਨੇ ਚਲੋ 2022 ਦਾ ਕੈਲੰਡਰ ਰੱਖ ਕੇ ਖਾ ਲਾ ਸਤਾਰ ਜੀ ਜੇ ਕਿਸੇ
ਆਪਣੇ ਸ਼ੋਅ ਚ ਬਹਿ ਕੇ ਕਹਿ ਹੀ ਦਿੱਤਾ ਕਿ ਕੰਮ ਮੂੰਗੀ ਦੀ ਦਾਲ ਕਿੰਨੇ ਕਹੀ ਇੰਨੇ ਕਹੀ ਨਜ਼ਰ ਤੇਜ਼ ਵਾਲੀ ਮੈਂ ਕਹੀ ਹਾਂ ਉਹ ਵੀ ਪਤਲੀ ਮੂੰਗੀ ਦੀ ਦਾਲ ਦੀ ਹਾਂਡੀ ਜਾਇਆ ਕਰਕੇ ਉਹਦੇ ਨਾਲ ਕਰਦੇ ਸਾਈਕਲ ਵਾਲਾ ਇੱਦਾਂ ਤੇ ਬੂਹੇ ਦੇ ਬਾਹਰ ਖੜਾ ਹਾਂਡੀ ਉਹਨੇ ਕਰਿਆ ਜੀ ਪੈਂਚਰ ਚੈੱਕ ਯਾਰ ਇੰਨੀ ਪਤਲੀ ਦਾਲ ਕਸਮੇ ਲੱਖ ਲੱਖ ਰੁਪਇਆ ਚਾਰ ਚਾਰ ਸੂਟ ਕਾਲੇ ਚਣੇ ਬੇਟਾ ਮੈਂ ਤੁਹਾਨੂੰ ਈਦ ਤੱਕ ਇੰਨਾ ਕਾਲੇ ਚਣਿਆਂ ਦਾ ਸ਼ੋਰਬਾ ਪਵਾ ਲੈਣਾ ਵਾ ਕਿ ਤੁਸੀਂ ਈਦ ਤੇ ਜੋ ਵੀ ਮੈਂ ਤੁਹਾਨੂੰ ਦੇਣਾ ਲੈਣਾ ਤੁਹਾਡੀ ਰੂਹ ਮਰ ਜਾਣੀ ਤੂੰ ਕਹਿਣਾ ਸਾਹ ਜੀ ਖੈਰ ਨੰਗੇ ਜੀ ਤੁਹਾਨੂੰ ਇੰਨਾ ਸ਼ੋਰਬਾ ਪਿਆ ਦੇਣਾ ਤੁਸੀਂ ਇੱਧਰ ਨੂੰ ਆਉਣਾ ਤੇ ਵਿੱਚ ਵਾਜੋ ਗੁੜੂ ਗੁੜੂ ਸਾਹ ਜੀ ਪਿਛਲੀ ਦਫਾ ਈਦ ਤੇ ਤੁਸੀਂ ਈਦ ਸਾਨੂੰ ਜਿਹੜੀ ਦੇਣੀ ਸੀ ਉਹ ਕਿਤੇ ਹੋਰ ਜਗ੍ਹਾ ਤੇ ਦੇ ਦਿੱਤੀ ਸੀ ਹਾਂ ਇਸ ਵਾਰੀ ਸਾਨੂੰ ਹੀ ਸੀ ਉਹ ਰੱਬ ਵੀ ਕਹਿੰਦਾ ਵਾ ਕਿ ਚੰਦ ਦਿਨਾਂ ਦੀ ਜ਼ਿੰਦਗੀ ਨੂੰ ਤੁਸੀਂ ਚੰਦ ਦਿਨਾਂ ਦੀ ਜ਼ਿੰਦਗੀ ਹਦੀਸ ਪਾ ਕੇ ਅਗਲੇ ਵਕਤਾਂ ਚ ਨਾ ਯਾਨੀ ਕਿ ਵਕਤ ਜਿਹੜਾ ਵਾ ਉਹ ਬੜੀ ਤੇਜ਼ੀ ਨਾਲ ਗੁਜ਼ਰੇਗਾ ਸਾਲ ਮਹੀਨਿਆਂ ਦੀ ਤਰ੍ਹਾਂ ਹੋ ਜਾਣਗੇ ਮਹੀਨੇ ਹਫ਼ਤਿਆਂ ਦੀ ਤਰ੍ਹਾਂ ਤੇ ਹਫ਼ਤੇ ਦਿਨਾਂ ਦੀ ਤਰ੍ਹਾਂ ਉਹ ਇਸ ਨਹੀਂ ਬੇਟਾ ਇਹ ਕਾਲੇ ਚਣਿਆਂ ਦਾ ਸ਼ੋਰਬਾ ਤੇ ਮੂੰਗੀ ਦੀ ਪਤਲੀ ਦਾਲ ਤੇਰੇ ਮੁਕੱਦਰਾਂ 'ਚ ਲਿਖੀ ਗਈ ਹੈ ਤੇਰੀ ਸਿਹਤ ਮੈਨੂੰ ਜੀਜ਼ਾ ਮੈਂ ਨਹੀਂ ਚਾਹੁੰਦਾ ਮੇਰੇ ਆਰਟਿਸਟ ਥੋੜ੍ਹੇ ਜਿਹੇ ਵੀ ਡੱਲ ਹੋਣ ਔਰ 2-4-5 ਸਾਲ ਅਸੀਂ ਲੌਂਗ ਟਾਈਮ ਚੱਲਣਾ ਵਾ 20-30 ਸਾਲ ਬਾਅਦ ਵੀ ਮਿੱਠਾ ਇੱਦਾਂ ਹੀ ਗੱਲਾਂ ਬਾਤਾਂ ਕਰੇ ਅੱਜ ਦੇ ਬਰੈਲਰ ਛੱਡੇ ਕੱਲ ਦੇ ਖਾ ਲਓ ਤੇ ਉਹਨਾਂ ਨੂੰ ਬਰੈਲਰ ਨਹੀਂ ਕਹਿੰਦੇ ਜੀ ਬਹਰਹਾਲ ਜੀ ਅਗਰ ਕਾਲੇ ਚਣੇ ਪੱਕੇ ਇੱਥੇ ਟਾਇਰ ਸਾੜੇ ਚਲਾਓਗਾ ਉਹ ਹੋਏਗਾ ਟਾਇਰ ਸਾੜੇ ਜਾਣਗੇ ਇੱਥੇ ਅਸੀਂ ਇਹ ਉੱਚੇ ਹੱਥ ਕੰਡੇ ਨਹੀਂ ਹੋਣ ਦੇਣੇ ਅਸੀਂ ਇਸ ਦਰਬ ਬੰਦ ਮੁਨਾਫਕ ਲੋਕ ਉਹਨੇ ਕਾਲੇ ਚਣਿਆਂ ਦੇ ਸ਼ੋਰਬੇ ਤੇ ਤੂੰ ਪੂਰੀ ਉਹਦੀ ਫਜ਼ੀਲਤ ਬੰਨੀ ਸੀ ਤੇ ਉਹ ਮੇਰੇ ਵਾਸਤੇ ਆ ਇਨਸਾਨਾਂ ਵਾਸਤੇ ਮੈਨੂੰ ਤੁਸੀਂ ਇਨਸਾਨ ਨਾ ਮੰਨੋ ਤੁਸੀਂ ਕਹੋ ਸਿਆਣੇ ਨੇ ਕਿੱਥੇ ਕਿਹਾ ਵਾ ਵੀ ਕਾਲੇ ਚਣਿਆਂ ਦਾ ਸ਼ੋਰਬਾ ਤੇ ਦੇਸੀ ਮੁਰਗੇ 'ਚ ਇੱਕ ਤਾਕਤ ਹੁੰਦੀ ਆ ਮਿੱਠੇ ਤੋਂ ਇਲਾਵਾ ਕਿਹਨੇ ਕਿਹਾ ਕਿਸੇ ਸਿਆਣੇ ਨੇ ਕਿਹਾ ਫੀਡਰ ਬਣਾਓ ਜੀ ਫੀਡਰ ਬਣਾਓ ਦਾਲਾਂ ਨੂੰ ਤੁਸੀਂ ਨਾ ਉਹ ਪੁਰਾਣਾ ਦੌਰ ਸੀ ਜਦੋਂ ਦਾਲਾਂ ਨੂੰ ਮਾੜਾ ਸਮਝਾਉਂਦਾ ਸੀ ਅੱਜ ਕੱਲ ਦਾਲਾਂ ਦੇ ਰੇਟ ਚੈੱਕ ਕਰੋ ਦੇਸੀ ਮੁਰਗਾ ਤੇ ਦਾਲ ਦਾ ਇੱਕੋ ਰੇਟ ਹੋਇਆ ਅੱਠ ਸੌ ਰੁਪਏ ਦੀ ਦਾਲ ਲਿਆਓ ਫਿਰ ਉਹਦੇ ਵਿੱਚੋਂ 50 ਰੁਪਏ ਦੇ ਤਾਂ ਰੋਡ ਨਿਕਲ ਜਾਂਦੇ ਆਹੋ ਹੋਟਲ ਤੋਂ ਤੁਸੀਂ ਮੁਰਗੇ ਦੀ ਪਲੇਟ ਲਵੋ 300 ਦੀ ਆ ਤੇ ਦਾਲ ਦੀ ਪਲੇਟ 320 ਰੁਪਏ ਦੀ ਆ ਮਾਸ ਦੀ ਉਹ ਨਹੀਂ ਮੁਰਗੇ ਦੀ ਤੇ ਦਾਲ ਦੀ ਕੀਮਤ ਚ ਕੋਈ ਏਡਾ ਫਰਕ ਨੀ ਰਿਹਾ ਤੇ ਸਟਾਜ ਚੱਲਣ ਦੇ ਮੁਰਗੇ ਚੱਲਣ ਦੇ ਬਾਤ ਪੈਸੋ ਕੀ ਨਹੀਂ ਹੈ ਬਾਤ ਆਪਕੀ ਸਿਹਤ ਕੀ ਸਿਹਤ ਕੇ ਹਸੂਲੋ ਕੇ ਐਨ ਮੁਤਾਬਕ ਮੇਰੀ ਇੰਨੀ ਜ਼ਿੰਦਗੀ ਹੋ ਗਈ ਆ ਮੈਂ ਇੰਨੀ ਜਗ੍ਹਾ ਤੇ ਫਿਰਿਆ ਵਾ ਮੈਂ ਜਦੋਂ ਵੀ ਬਾਹਰੋਂ ਰੋਟੀ ਖਾਧੀ ਨਾ ਅਫਤਾਰੀ ਹੋਵੇ ਤੇ ਤੇਰੀ ਰੋਟੀ ਪਹਿਲਾਂ ਹੀ ਮੈਂ ਛੋਟੇ ਛੋਟੇ ਟੁਕੜੇ ਕਰਕੇ ਸ਼ੋਰਬੇ ਦੇ ਵਿੱਚ ਭੇਜੀ ਹੋਵੇ ਕਾਲੇ ਚਨੇ ਦੇ ਸ਼ੋਰਬੇ ਚ ਭੇਜੀ ਹੋਵੇ ਨਹੀਂ ਤੂੰ ਚਮਚੀ ਦੇ ਨਾਲ ਉਹਨੂੰ ਖਾਵੇ ਕੀ ਤੈਨੂੰ ਮਜ਼ਾ ਆਵੇ ਮੈਂ ਕਿਤੇ ਭੀੜ ਘਰ ਪੋ ਮੈਂ ਲਗਾਤਾਰ 10 ਦਿਨ 3-3 ਦਿਨ ਜਿਹੜਾ ਨਾ ਸਾਰਾ ਕੁਝ ਚੱਲਣਾ ਜੋ ਹੁੰਦਾ ਕਾਲੇ ਚਣੇ ਤੋੜਾ ਲਿਆਉਣਾ ਫਿਰ ਘੋੜਾ ਵੀ ਲਿਓ
मुलाकात बहुत मेरा दिल दुखिया सुन लो गल कि सरताज जी एक दोस्त ने मेनू स्क्रीनशॉट भी भेजे ने उन्हें कहा जी मैं अब्बास के बारे च कोई गल की कि यार अगर ठीक है इस तरह नहीं करता इस तरह तो थले मावा भैन दियाँ लोगों ने गाला कड़िया ने और उन्होंने मैं गाला भेजिया ने स्क्रीनशॉट और जो मैं बहुत दुख होया यार सरताज जी है नहीं इतने ताकि मेहरबानी है पता की गल मैं तुम्हें सीधा कह रहा अज तो बाद कोई बंदा किसी गाल कटे बहस जिदा मर्जी करो आपस के सौ बंद की बहस होंगी है कि ऐसे ऐसे ने लेकिन गाल उन्हें मावा भैन दियाँ कड़िया ने लिख के ठीक है जी उन्होंने मैं मतलब तो कोई फर्क नहीं पैना ज्यादा ज्यादा अगो ही कहो यार करना ब्लॉक तो कर दे सानू एडा तुस जा जानी हो ये तो जेन चाहेगा यह गल सुन के कि उन्होंने मैं हमेशा ही चैनल तो ना टोटल उन्होंने मैं ब्लॉक कर देंगे जिन्हें गाल कड़ी और मैंने तो स्क्रीनशॉट भेज दियो लेकिन स्क्रीनशॉट सिर्फ वो गाल का नहीं भेजना पिछे की गलबात हो रही थी सारे भेजने ने पिछे तुम दो कड़िया आने मुड़ के उन्हें दो कड़ती आने तो भेज दियो इंज नहीं मैनू स्क्रीन रिकॉर्डिंग भेजनी स्क्रीनशॉट नहीं भेजना क्या जी को दानी भाई इतों गल शुरू हुई थी ए मैं गल कर रहा हूँ कर रहा मैं कर रहा कर रहा ठीक है ना गाल बनती नहीं यार फिर माँ की गाल भैन की गाल समझो बार है यार बहुत मैं दुख हो यार उन्होंने को मैं बहुत मादरत करता बहुत शर्मिंदा होया मैं उन्होंने गाल उन्होंने एडे प्यार ने कहा कि जानी भाई यह देख लो मैं सानू इन्ना भी नहीं आखा उन्हें कहा मैं कमेंट करने को माँ भैन पढ़ रही हो कमेंट पढ़ रहे हो ठीक है ना तो बहर इन थोड़ा ख्याल करो यार इदा मेरी तुम गाल कडोगे ना तो मेरी इज्जत च फर्क पैना ताड़ी नहीं पैना कि तुम कड़ियाँ लगे ताड़ी इज्जत पैना चाहिए कि तू गाला कड़ियाँ लेकिन मेरी इज्जत में फर्क पैना साड़ी सारी फैमिली फर्क पैना अपना बहुत ख्याल रखो कल फिर मुलाकात होगी तुहाडे नाल हाफिज़।